नमस्कार, सत श्री अकाल। हैलो ग्लोबल पंजाब शो च नॉर्थ अमेरिका दे ग्लोबल पंजाब टीवी अते कैनेडा दे चैनल पंजाबी दे दर्शकों का स्वागत है। अज आपां गल करांगे बाहर वसदे पंजाबियों की, तुहाडे सारिआं दी जो बाकी भारती एनआरआईज तो हट के पंजाब विच पैसा लाउण तो गुरेज कर रहे हैं। इस दे की कारण ने, यह मसला आपां अज विचारांगे। पर उस तो पहलो मैं अज भी दस देवां कि तुसी इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते जे। कैनेडा दे कुछ हिस्सों च इस शो नूं साडे दर्शक हाले लाइव नहीं देख सकते। इस शो दे कुछ रिपीट शो भी हुंदे ने जदों तुसी सारे पुरानी रिकॉर्डिंग सुन सकते जे। हुण आपां आउंदे आं अज दे मसले ते। तीन कु दिन पहलां प्रधानमंत्री ने अपने अमेरिका दौरे दौरान कहा सी कि भारती एनआरआईज मुल्क वास्ते ब्रेन ड्रेन नहीं, वो मुल्क वास्ते बहुत फायदेमंद साबित हो रहे हैं। बाहर जाके जिहड़े अपने इत्थों जांदे लोग भारती जांदे आ, वो अपनी योग्यतावां विच वाधा करदे ने अते चंगे उत्थे जाके बाहरले मुल्कां चंगे पैसे कमाउंदे ने, बैटर स्किल्स हासिल करके उन्हां चों बहुत सारे वापस भारत परत भी आउंदे ने। जिहड़ा वो बाहर पैसा कमाउंदे ने उसका काफ़ी वड्डा हिस्सा वो मुल्क च वापस आके इन्वेस्ट भी करते हैं। ये गल काफ़ी हद तक जो मोदी साहब ने कही ये सही लगती है। फाइनेंशियल टाइम्स लंडन बहुत मशहूर अखबार आ, उहदे मुताबिक इस साल 2015 के पहले 6 महीनों मतलब जून तक दुनिया के सारे मुल्कों चों सब तो ज़्यादा बाहरों निवेश यानी FDI फॉरन डायरेक्ट इन्वेस्टमेंट अपने इंडिया के भारत आई है। ये 6 महीनों टोटल फिगर फाइनेंशियल टाइम मुताबिक है 31 बिलियन डॉलर की इन्वेस्टमेंट भारत आई है। भारत तो बाद दूजा नंबर चाइना अते तीजा नंबर USA का आउंदा वा। ये काफ़ी वड्डी मेरे हिसाब नाल उपलब्धि है क्योंकि 2014 च FDI पक्षों भारत का नंबर जिहड़ा वा ये 5वें थां ते आउंदा सी। इस रिपोर्ट मुताबक पिछले एक साल च भारत बाहरों निवेश का करीब 47% वाधा होया। जिन्ना पैसा 2014 च आया 2015 के पहले 6 महीनों करीब 47% वाधा होया। जिहड़े बाहर वसदे पंजाबी ने उन्हां चों बहुत वड्डी तादाद गुजरात के लोगों की है। तुहानूं पता ही है कि नॉर्थ अमेरिका च पटेल्स करीब करीब सारे पासे देखे जा सकते हैं। उस तो बाद बहुत लोग बाहरले मुल्कां दे विच नॉर्थ अमेरिका च UK ऑस्ट्रेलिया वगैरह के महाराष्ट्र इधर मिडल ईस्ट के केरला तो इधर सिंगापुर मलेशिया वगैरह वगैरह इन मुल्कों के तमिलनाडु दे कर्नाटका दे इन राज्यों के लोग गए हुए हैं। कर्नाटका के लोग जिहड़े आ क्योंकि IT सेवी ने उस करीब करीब सारे थावां ते ने, खास करके सिलिकॉन वैली दे विच बहुत वड्डी तादाद दे विच। जिहड़ी प्रधानमंत्री नूं रॉकस्टार वर्गी रिसेप्शन नॉर्थ अमेरिका दे विच पहले न्यूयॉर्क तो फिर टोरंटो तो हुण सैन होजे च मिली है, ये लोग जिहड़े इन्हां स्टेटां तों गए आ उन्हां दा बहुत योगदान है। ये उन्हां दी बदौलत उन्हां रॉकस्टार दी रिसेप्शन मिली। ये भारत दियां जिन्हें लोग बाहर गए इन्हां थावां तों इन्हां स्टेटां तों ये भारत दियां नीतियां नाल सहमत ने, उन्हां दा फायदा भी उठा रहे ने। इंज लग रहा है कि ये भारती NRIs दा ट्रेंड बाहर वसदे पंजाबियों नाल मेल नहीं खांदा। इनफैक्ट यही मसला आप अज विचारांगे। दिसंबर 2013 च अकाली भाजपा सरकार ने एक बड़े वड्डे पद्धर ते इन्वेस्टर्स समिट आयोजित की सी, मोहाली दे विच समिट हुई सी। 65,000 करोड़ रुपए के निवेश के वादे हुए सन, करीब 115-117 MOUs साइन हुए सी। ये कहा गया सी भी 65,000 करोड़ पंजाब दे विच अगले कुछ सालों के दो चार सालों के इन्वेस्ट होगा, पर हुण तक सरकार के अपने अंदाज़ मुताबक 65,000 करोड़ की बजाय सिर्फ करीब 14-15,000 करोड़ ही पंजाब दे विच इहदी निवेश होया वा। एक इंडस्ट्री दी अदारा वा SCM उहदे मुताबिक 2014 च पंजाब च निवेश सिर्फ ते सिर्फ 2600 करोड़ दा होया है। ये 2013 नालों भी घट है, 2013 दे विच 7200 करोड़, सो 50% जिहड़ा वा उहदे तों भी घट निवेश जिहड़ा वा पिछले साल होया। 2013 च 7200 करोड़, 2015 2600 करोड़। ये सारे विच NRIs दा जिहड़ा योगदान है, जिहड़ा 2600 करोड़ है या उस तो पहले साल जिहड़ा 7200 करोड़ सीगा, इहदे च NRIs दा योगदान जिहड़ा वा ये नामात्र है, बहुत थोड़ा योगदान है।
ਭਾਵੇਂ ਆਪਾਂ ਅੰਕੜਿਆਂ ਮੁਤਾਬਕ ਜਾਈਏ ਜਾਂ ਆਪਾਂ ਅੰਕੜਿਆਂ ਤੋਂ ਬਿਨਾਂ ਗੱਲ ਕਰੀਏ, ਇਹ ਗੱਲ ਬਿਲਕੁਲ ਸਾਫ਼ ਹੈ ਕਿ ਪੰਜਾਬ ਵਿੱਚੋਂ ਬੜੀ ਵੱਡੀ ਤਾਦਾਦ 'ਚ ਲੋਕ ਬਾਹਰਲੇ ਮੁਲਕਾਂ 'ਚ ਜਾ ਰਹੇ ਆ, ਨੌਰਥ ਅਮੈਰੀਕਾ ਜਾ ਰਹੇ ਆ, ਪਹਿਲਾਂ UK ਜਾਂਦੇ ਹੁੰਦੇ ਸੀ, ਹੁਣ ਆਸਟ੍ਰੇਲੀਆ ਵੱਲ ਬਹੁਤ ਵੱਡੀ ਤਾਦਾਦ ਜਾ ਰਹੇ ਆ। ਸ਼ਾਇਦ ਪੰਜਾਬੀਆਂ ਦੀ ਬਾਹਰਲੇ ਮੁਲਕਾਂ 'ਚ ਜਿਹੜੀ ਟੋਟਲ ਗਿਣਤੀ ਆ, ਕੋਈ ਐਕੂਰੇਟ ਫਿਗਰ ਤਾਂ ਨਹੀਂ ਨੇ, ਕਿਉਂਕਿ ਕੁਝ ਜਿਹੜੇ ਆ ਉਹ ਕਈ ਤਰੀਕਿਆਂ ਨਾਲ ਗਏ ਆ, ਕੁਝ ਹਾਲੇ ਇਲੀਗਲ ਵੀ ਨੇ ਇਹਨਾਂ ਮੁਲਕਾਂ ਦੇ ਵਿੱਚ, ਪਰ 30-35 ਲੱਖ ਡੈਫੀਨੇਟਲੀ ਹੈ। ਇਹਨਾਂ 'ਚੋਂ ਕਰੀਬ 20-25 ਲੱਖ ਜਿਹੜੇ ਆ ਉਹ ਮੇਰੇ ਖਿਆਲ ਸਿੱਖ ਹੋਣਗੇ, ਪੰਜਾਬ 'ਚੋਂ ਗਏ ਆ ਜਾਂ ਪੰਜਾਬ ਦੇ ਨੇੜੇ ਦੇ ਇਲਾਕਿਆਂ ਤੋਂ ਗਏ ਆ। ਇਹ ਸਾਰੇ ਬਾਹਰ ਜਾ ਕੇ ਆਪਣੀਆਂ ਯੋਗਤਾਵਾਂ ਵਿੱਚ ਉੱਥੇ ਜਾ ਕੇ NRIs ਆਪਣਾ ਵਾਧਾ ਕਰਦੇ ਆ, ਯੋਗਤਾਵਾਂ ਸਕਿੱਲਸ ਹੋਰ ਇੰਪਰੂਵ ਕਰਦੇ ਆ, ਉੱਥੇ ਕਾਮਯਾਬ ਵੀ ਹੋ ਗਏ, ਬਹੁਤ ਸਾਰੇ ਉੱਥੇ ਕਾਮਯਾਬ ਨੇ, ਕੁਝ ਉੱਥੇ ਸਟਰਗਲ ਕਰ ਰਹੇ ਨੇ, 2-3 ਸਾਲ ਦੀ ਸਟਰਗਲ ਤਾਂ ਹੈ ਹੀ ਆ, ਬਹੁਤ ਸਾਰੇ ਉੱਥੇ ਪੈਸੇ ਵੱਲੋਂ ਵੀ ਬਹੁਤ ਸੌਖੇ ਨੇ, ਪਰ ਕਿਸੇ ਵਜ੍ਹਾ ਕਰਕੇ ਬਾਹਰ ਵੱਸਦੇ ਜਿਹੜੇ ਪੰਜਾਬੀ ਆ ਪੰਜਾਬ 'ਚ ਇਨਵੈਸਟਮੈਂਟ ਨਹੀਂ ਕਰਨਾ ਚਾਹੁੰਦੇ। ਪਿਛਲੇ ਕੁਝ ਸਾਲਾਂ 'ਚ ਪੰਜਾਬ ਸਰਕਾਰ ਨੇ ਬਾਹਰ ਵੱਸਦੇ ਪੰਜਾਬੀਆਂ ਵਾਸਤੇ ਕੁਝ ਸਕੀਮਾਂ ਵੀ ਚਲਾਈਆਂ ਸਨ, ਤੁਹਾਨੂੰ ਪਤਾ ਹੀ ਆ, ਇੱਕ ਸਕੀਮ ਸੀ ਮੇਰਾ ਪਿੰਡ, ਇਹ ਸਕੀਮ ਇੱਕ ਉਹਨੇ ਚਲਾਈ ਸੀ, ਇੱਕ ਹੋਰ ਸਕੀਮ ਸੀ ਪੰਜਾਬ NRI ਰੂਰਲ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ। ਇਹੋ ਜਿਹੀਆਂ ਸਕੀਮਾਂ ਵਾਸਤੇ ਸਰਕਾਰ ਮੈਚਿੰਗ ਗ੍ਰਾਂਟ ਵੀ ਦਿੰਦੀ ਹੈ ਕਿ NRIs ਜਿਹੜੇ ਆ ਉਹ ਕੁਝ ਪੈਸਾ ਲਾਉਂਦੇ ਆ ਅਤੇ ਬਾਕੀ ਪੈਸਾ ਜਿਹੜਾ ਵਾ ਪੰਜਾਬ ਸਰਕਾਰ ਉਹਨਾਂ, ਜੇ ਪਿੰਡ ਨੂੰ ਇੰਪਰੂਵ ਕਰਨਾ, ਪਿੰਡ 'ਚ ਕੋਈ ਗਲੀਆਂ ਬਣਨੀਆਂ ਜਾਂ ਪਿੰਡ ਦੇ ਵਿੱਚ ਕੋਈ ਪ੍ਰੋਜੈਕਟ ਲਾਉਣੇ ਆ, ਤਾਂ ਸਰਕਾਰ, ਪੰਜਾਬ ਸਰਕਾਰ ਆਪਣਾ ਦੂਜਾ ਮੈਚਿੰਗ ਗ੍ਰਾਂਟ ਦਿੰਦੀ ਹੈ। ਬਹੁਤ ਸਾਰੇ NRIs ਹੁਣ ਇਹਨਾਂ ਸਕੀਮਾਂ ਦਾ ਫਾਇਦਾ ਲੈਣੋਂ ਵੀ ਹਟ ਗਏ ਨੇ। ਪਹਿਲਾਂ ਕਾਫੀ ਲੋਕਾਂ ਨੇ ਕੋਸ਼ਿਸ਼ ਕੀਤੀ, ਫਿਰ ਰੈੱਡ ਟੇਪਿਜ਼ਮ ਅਫਸਰਸ਼ਾਹੀ ਕਰਕੇ ਉਹ ਪਿੱਛੇ ਹਟ ਗਏ। ਸੋ ਇੰਝ ਲੱਗ ਰਿਹਾ ਹੈ ਕਿ ਪੰਜਾਬ ਵਾਸਤੇ ਜੋ ਹੋ ਰਿਹਾ ਹੈ ਉਹ ਸਿਰਫ ਬ੍ਰੇਨ ਡਰੇਨ ਨਹੀਂ, ਯੂਥ ਡਰੇਨ ਵੀ ਆ। ਇਹ ਇੱਕ ਤਰਫਾ ਬਾਹਰ ਜਾਣ ਦਾ ਟਰੈਂਡ ਹੀ ਨਜ਼ਰ ਆ ਰਿਹਾ ਹੈ, ਜਿਵੇਂ ਮੋਦੀ ਸਾਹਿਬ ਨੇ ਕਿਹਾ ਵੀ ਬਾਹਰ ਆ ਕੇ ਪੈਸਾ ਲਾਉਂਦੇ ਆ, ਇਹ ਪੰਜਾਬ ਵਾਸਤੇ ਸ਼ਾਇਦ ਸਹੀ ਨਹੀਂ ਹੈ। ਬਾਹਰੋਂ ਨਾ ਤਾਂ ਨਿਵੇਸ਼ ਹੀ ਹੋ ਰਿਹਾ ਵਾ ਪੰਜਾਬ ਦੇ ਵਿੱਚ, ਅਤੇ ਨਾ ਹੀ ਟੈਲੈਂਟ ਵੀ ਇੱਥੇ ਵਾਪਸ ਆ ਰਿਹਾ। ਬਹੁਤ ਘੱਟ ਵੇਖੀਦਾ ਵੀ ਉੱਥੇ ਡਾਕਟਰ, ਡਾਕਟਰੀ ਪੜ੍ਹਾਈ ਕਰਕੇ ਵਾਪਸ ਇੱਥੇ ਆਪਣੀ ਸਕਿੱਲਸ, ਉੱਥੇ MD MS ਕਰਕੇ ਵਾਪਸ ਇੱਥੇ ਡਾਕਟਰੀ ਕਰਨਾ ਚਾਹੁੰਦਾ। ਹੋ ਜਾਣਗੇ, ਇੱਕਾ ਦੋਕਾ ਕੇਸ ਜ਼ਰੂਰ ਹੋਣਗੇ, ਪਰ ਬਹੁਤ ਘੱਟ ਕੇਸ ਦੇ। ਇਸ ਦੇ ਕੀ ਕਾਰਨ ਨੇ, ਕੀ ਇਸ ਦਾ ਜਿਹੜਾ ਰੁਝਾਨ ਆ, ਇਹ ਰੁਝਾਨ ਜਿਹੜਾ ਵਾ ਇਹਨੂੰ ਬਦਲਿਆ ਜਾ ਸਕਦਾ, ਇਹਨੂੰ ਰਿਵਰਸ ਕੀਤਾ ਜਾ ਸਕਦਾ ਵਾ, ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣਨੇ ਚਾਹਾਂਗੇ। ਜੇ ਤੁਸੀਂ ਆਪਣੇ ਵਿਚਾਰ ਦੱਸਣੇ ਚਾਹੋ ਤਾਂ ਤੁਸੀਂ ਡੈਫੀਨੇਟਲੀ ਕਾਲ ਕਰ ਸਕਦੇ ਜੇ, ਕਿਉਂਕਿ ਇਹ NRIs ਪੰਜਾਬ ਦੇ ਵਿੱਚ ਇਨਵੈਸਟ ਕਿਉਂ ਨਹੀਂ ਕਰਨਾ ਚਾਹੁੰਦੇ, ਇਹਦੇ 'ਤੇ ਜੇ ਤੁਸੀਂ ਕਾਲ ਕਰਨਾ ਚਾਹੋ ਤਾਂ ਤੁਸੀਂ ਕਾਲ ਕਰ ਸਕਦੇ ਜੇ। ਇਹ ਟ੍ਰੈਂਡ ਜਿਹੜਾ ਵਾ ਇਹਨੂੰ ਆਪਾਂ ਰਿਵਰਸ ਕਿਵੇਂ ਕਰ ਸਕਦੇ ਹਾਂ, ਇਹ ਇਸ ਵੇਲੇ ਬਹੁਤ ਵੱਡਾ ਮਸਲਾ ਬਣਿਆ ਵਾ ਵੀ ਜਿਹੜਾ ਇਸ ਵੇਲੇ ਇਹ ਟ੍ਰੈਂਡ ਆ ਇਹਨੂੰ ਆਪਾਂ ਰਿਵਰਸ ਕਿਵੇਂ ਕਰਨਾ ਵਾ, ਇਹਨੂੰ ਆਪਾਂ ਬਦਲਣਾ ਕਿਵੇਂ ਆ, ਇਹ ਅੱਜ ਆਪਾਂ ਮਸਲਾ ਵਿਚਾਰ ਰਹੇ ਹਾਂ। ਕੁਝ ਸੱਜਣ ਮੇਰੇ ਖਿਆਲ ਆਲਰੇਡੀ ਸਾਡੇ ਨਾਲ ਜੁੜ ਗਏ ਆ, ਦੇਖਦੇ ਹਾਂ ਪਹਿਲਾਂ ਉਹਨਾਂ ਨੇ ਕੀ ਕਹਿਣਾ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੇਰਗਿੱਲ ਬੋਲਦਾ ਲਾਸ ਏਂਜਲਸ ਤੋਂ। ਹਾਂਜੀ ਹਾਂਜੀ ਸ਼ੇਰਗਿੱਲ ਜੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਸੰਧੂ ਸਾਹਿਬ, ਪੰਜਾਬ ਦੇ ਵਿੱਚੋਂ ਜਦੋਂ ਆਪਣੇ ਨੌਜਵਾਨ ਆਉਂਦੇ ਆ, ਸਾਰਾ ਆਰਥਿਕ ਪੱਖ ਹੀ ਹੈ, ਇਹ ਬਾਹਰਲੇ ਦੇਸ਼ਾਂ ਨੂੰ ਆਉਂਦੇ ਆ ਆਰਥਿਕ ਹਾਲਤ ਸੁਧਾਰਨ ਦੀ ਖਾਤਰ, ਫਿਰ ਇੱਥੇ ਕਾਮਯਾਬ ਵੀ ਹੁੰਦੇ ਆ, ਤੇ ਫਿਰ ਇਹ ਲੋਚਦੇ ਵੀ ਆ ਚਲੋ ਪਿੱਛੇ ਪੈਸਾ ਭੇਜਿਆ ਜਾਵੇ, ਭੇਜਦੇ ਵੀ ਆ ਜਿਵੇਂ ਘਰਾਂ 'ਚ ਆਪਦੀ ਮਦਦ ਕਰਦੇ ਆ ਜਾਂ ਹੋਰ ਕਈ ਕੰਮਾਂ 'ਚ। ਇਸ ਗੱਲ ਦਾ ਪੰਜਾਬ ਨੂੰ ਫਾਇਦਾ ਤਾਂ ਬਹੁਤ ਹੈ, ਬੇਰੁਜ਼ਗਾਰੀ ਘੱਟਦੀ ਹੈ। ਦੂਜੇ ਤੌਰ 'ਤੇ ਇਨਵੈਸਟਮੈਂਟ ਵਾਲੀ ਰਹੀ ਗੱਲ ਜਿਹੜੀ ਸੰਧੂ ਸਾਹਿਬ, ਇੱਥੇ ਪੈਸਾ ਲੋਕ ਹੈ, ਲੋਕਾਂ ਕੋਲ ਇਨਵੈਸਟਮੈਂਟ ਵੀ ਕਰਨਾ ਚਾਹੁੰਦੇ ਆ, ਪਰ ਇਹ ਤਾਂ ਨਹੀਂ ਹੋਇਆ ਵਾਲੇ ਰੂਪ 'ਚ। ਇੱਕ ਤਾਂ ਪੰਜਾਬ ਦੇ ਵਿੱਚ ਉਹ ਇਨਸਟੋਰ ਫੀਲ ਕਰਦੇ ਆ, ਦੂਜਾ ਜਿਹੜੀ ਡੀਲਿੰਗ, ਪਬਲਿਕ ਡੀਲਿੰਗ ਜਾਂ ਪਰਮਿਟ ਲੈਣੇ, ਇਹ ਜੇ ਦੂਜੀਆਂ ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਲੈਣੀਆਂ, ਉਹ ਇੱਥੋਂ ਵਾਂਗੂ ਨਹੀਂ ਹੈਗੀਆਂ, ਉਹਨਾਂ ਉਖਰਾਬ ਖਰਾਬੀ ਹੁੰਦੀ ਹੈ, ਇਸ ਕਰਕੇ ਬੜਾ ਕਾਮਯਾਬ ਨਹੀਂ ਹੋ ਸਕਿਆ। ਸੋ ਪਬਲਿਕ ਡੀਲਿੰਗ ਕਰਕੇ, ਪਬਲਿਕ ਡੀਲਿੰਗ ਮਾੜੀ ਆ, ਇਹਦੇ ਕਰਕੇ ਇੱਥੇ ਉਹ ਇਨਵੈਸਟ ਨਹੀਂ ਕਰਨਾ ਚਾਹੁੰਦੇ, ਇਹ ਕਹਿਣ ਦਾ ਮਤਲਬ ਹੈ ਸ਼ੇਰਗਿੱਲ ਸਾਹਿਬ ਤੁਹਾਡਾ? ਹਾਂਜੀ ਹਾਂਜੀ ਬਿਲਕੁਲ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਸੁਣਾਓ ਕੀ ਹਾਲ ਚਾਲ ਸੰਧੂ ਸਾਹਿਬ? ਮਿਹਰਬਾਨੀ ਜੀ, ਮਿਹਰਬਾਨੀ, ਕੌਣ ਬੋਲ ਰਹੇ? ਮੈਂ ਆਨੰਦਪੁਰ ਦਾ ਵਾਸੀ ਬੋਲਦਾ ਜੀ, ਸਿੰਘ। ਹਾਂਜੀ ਹਾਂਜੀ ਭਾਈ ਸਾਹਿਬ, ਦੱਸੋ ਕੀ ਕਹਿਣਾ ਚਾਹੁੰਦੇ ਜੀ, ਮੈਂ ਮਾਫ ਕਰਨਾ, ਮੈਂ ਤੁਹਾਡੀ ਆਵਾਜ਼ ਨਹੀਂ ਸੀ ਪਛਾਣੀ। ਹਾਂਜੀ, ਗੱਲ ਇਹ ਆ ਭਾਈ, ਅਸੀਂ ਤਾਂ ਉਹ ਪਹਿਲੀ ਜਿਹੜੀ ਉੱਥੇ ਸਾਡੀ ਕੋਈ 4 ਪੈਸੇ ਆ ਗਏ ਉਹਨੂੰ ਰੋਨੇ ਆ, ਤੁਸੀਂ ਹੋਰ ਲਾਉਣ ਦੀ ਗੱਲ ਕਰਦੇ ਆ, ਉੱਥੇ ਪੈਸਾ ਲਾਉਣ ਨਾਲ ਤਾਂ ਕਿਸੇ ਖੂਹ 'ਚ ਸਿੱਟ ਦੇਣਾ ਚੰਗਾ ਆ, ਉੱਥੇ ਕੋਈ ਪੁੱਛਦਾ? ਜਿੰਨੇ ਆ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਬਣੇ, ਸਭ ਤੋਂ ਵੱਧ ਮੋਦੀ ਸਾਹਿਬ ਝੂਠ ਬੋਲਦੇ ਆ। ਇਹਨੀ ਕਿਹਾ ਸੀ ਅਸੀਂ ਪੈਸਾ ਵਾਪਸ ਲਿਆਵਾਂਗੇ, ਅਸੀਂ ਇੰਡਸਟਰੀ ਲਾਵਾਂਗੇ, ਅਸੀਂ ਉਹ ਕਿਸਾਨਾਂ ਦੀ MSC ਕਰਾਂਗੇ, ਕੁਛ ਨਹੀਂ ਕਰਦੇ। ਦੇਖੋ ਕਿਸਾਨਾਂ ਦਾ ਕੀ ਹਾਲ ਆ, ਮੇਰੇ ਖਿਆਲ ਅੱਧੇ ਕਿਸਾਨ ਤਾਂ ਮਰ ਗਏ ਉਦਾਂ ਹੀ ਭੁੱਖਮਰੀ ਦੇ ਨਾਲ, ਗਾਹਾਂ ਫਸਲਾਂ ਨਹੀਂ ਖਰੀਦ ਰਹੇ,
ਉੱਥੇ ਪੈਸਾ ਲਾਉਣਾ ਤਾਂ ਸੰਧੂ ਸਾਹਿਬ ਕਿਸੇ ਖੂਹ 'ਚ ਸਿੱਟ ਦੇਣਾ ਚੰਗਾ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਬੜਾ ਸਟਰੋਂਗ ਸਟੇਟਮੈਂਟ ਆ ਕਿ ਬਾਹਰ ਇੱਥੇ ਆਪਣੇ ਪੰਜਾਬ ਦੇ ਵਿੱਚ ਪੈਸਾ ਲਾਉਣ ਦੀ ਬਜਾਏ ਖੂਹ 'ਚ ਸਿੱਟ ਦੇਣਾ ਬਿਹਤਰ ਆ। ਜਿਹੜਾ ਅੱਗੇ ਪੈਸਾ ਇੱਥੇ ਭੇਜਿਆ ਵਾ ਜਾਂ ਪੈਸਾ ਇੱਥੇ ਹੈ ਵਾ, ਉਹਨੂੰ ਵੀ ਉਹ ਕਹਿੰਦੇ ਆ ਵੀ ਅਸੀਂ ਰੋਂਦੇ ਹਾਂ, ਤੁਸੀਂ ਹੋਰ ਪੈਸਾ ਲਾਉਣ ਦੀ ਗੱਲ ਕਰਦੇ ਜੇ, ਕੋਈ ਕੋਈ ਵਜ੍ਹਾ ਨਹੀਂ ਵੀ ਇੱਥੇ ਹੋਰ ਪੈਸਾ ਲਾਇਆ ਜਾਏ। ਬੜਾ ਸਟਰੋਂਗ ਸਟੇਟਮੈਂਟ ਆ, ਦੇਖਦੇ ਹਾਂ ਇਹਦੇ ਨਾਲ ਬਾਕੀ ਜਿਹੜੇ ਦਰਸ਼ਕ ਆ ਉਹ ਸਹਿਮਤ ਹਨ ਕਿ ਨਹੀਂ। ਹੈਲੋ, ਹੈਲੋ, ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸਿੰਘ ਬੋਲਦਾ ਜੀ, ਡਲਵੇਰ ਤੋਂ ਜੀ। ਹਾਂਜੀ ਹਾਂਜੀ, ਨਰਿੰਦਰ ਸਿੰਘ ਜੀ ਦੱਸੋ, ਤੁਹਾਡੇ ਕੀ ਵਿਚਾਰ ਹੈ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਡਲਵੇਰ ਗਏ ਨੂੰ? ਮੈਂ ਜੀ 1988 ਤੱਕ ਆਇਆ ਹੋਇਆ ਜੀ। ਸੋ ਕੋਸ਼ਿਸ਼ ਕੀਤੀ ਤੁਸੀਂ ਵਾਪਸ ਆ ਕੇ ਇੰਡੀਆ 'ਚ ਇਨਵੈਸਟਮੈਂਟ ਕਰਨ ਦੀ? ਲਾਇਆ ਸੀ ਜੀ, ਉਹ NRI ਪੁਲਿਸ ਵਾਲੇ ਖਾ ਗਏ ਜੀ ਪੈਸੇ, ਸਾਡੀ ਦੁਕਾਨਾਂ ਸੀ ਕਿਰਾਏ 'ਤੇ ਲਈਆਂ ਹੋਈਆਂ, ਦਿੱਤੀਆਂ ਹੋਈਆਂ ਉੱਥੇ ਲੈ ਕੇ। ਮੇਰਾ ਪਿੰਡ ਸੋਹਾਣਾ ਵੈਸੇ, ਚੰਡੀਗੜ੍ਹ ਦੇ ਕੋਲ। ਹਾਂਜੀ ਹਾਂਜੀ, ਉਹਨਾਂ ਨੇ ਬਸ ਸਾਡੀ ਨਾ ਕਰਾਤੀ ਜੀ, ਉਹਨਾਂ ਨੇ ਤਾਂ ਪਹਿਲਾਂ ਕਿਰਾਏਦਾਰ ਨੇ ਦੱਬ ਲਈਆਂ, ਉਹ ਕਹਿੰਦੇ ਜੀ NRI ਵਾਲਿਆਂ ਕੋਲ ਰਿਪੋਰਟ ਕਰੋ, ਫਲਾਣਾ ਕਰੋ, ਬਹੁਤ ਸਾਨੂੰ ਉਦੋਂ ਮਹਿੰਗੀਆਂ ਪੈ ਗਈਆਂ ਜਿੰਨੇ ਦੀਆਂ ਲਈਆਂ ਸੀ। ਉਹ ਜਿਹੜਾ ਇੰਸਪੈਕਟਰ ਸੀ ਜਾਂ DSP ਵਗੈਰਾ ਉੱਥੇ, ਕਹਿੰਦਾ ਤੁਸੀਂ ਵੇਚੇ ਦੋ ਸਾਨੂੰ, ਕਹਿੰਦਾ ਵੀ ਬੜੇ ਪੈਸੇ ਮਿਲਦੇ ਆ ਤੁਹਾਨੂੰ, ਪੈਸੇ ਕੀ ਕਰਨੇ, ਕਹਿੰਦਾ ਉਰੇ ਕੰਮ ਤਾਂ ਤੁਸੀਂ ਰਹਿਣਾ ਤਾਂ ਹੈ ਨਹੀਂ ਉਰੇ। ਜਿਹੜਾ ਸੋਹਾਣਾ ਵਾ ਇਹ ਤੇ ਚੰਡੀਗੜ੍ਹ ਦੇ ਨਾਲ ਆ, ਉੱਥੇ ਤੇ ਹੁਣ ਕੀਮਤਾਂ ਹੀ ਬੜੀਆਂ ਹੋ ਗਈਆਂ। ਸੋ ਹਾਂਜੀ, ਉਹ ਸਿੰਘ ਸ਼ਹੀਦਾਂ ਗੁਰਦੁਆਰੇ ਕੋਲ ਸੀ ਸਾਡੀਆਂ ਦੁਕਾਨਾਂ ਉੱਥੇ, ਤੇ ਫਿਰ ਉਹ ਹੁਣ ਕਿਸੇ ਨੇ ਦੱਬ ਲਈਆਂ? ਉਹ ਦੱਬੀਆਂ ਹੋਈਆਂ ਸੀ ਜੀ, ਉਹ ਬੜਾ ਔਖਾ ਕੇਸ ਕੂਸ ਚੱਲਦੇ ਰਹੇ, ਬਜ਼ੁਰਗ ਦੇ ਵੀ ਸੱਟਾਂ ਫੱਟਾਂ ਵੱਜੀਆਂ ਸਗੋਂ ਵਿਚਾਰਿਆਂ ਦੇ, ਉਹ ਸਿਆਣੇ ਬੰਦੇ ਨੇ। ਤੇ ਹੁਣ ਛਡਾ ਲਈਆਂ ਕਿ ਨਹੀਂ? ਹਾਂਜੀ, ਹੁਣ ਤੇ ਪਰਮਾਤਮਾ ਦੀ ਕਿਰਪਾ ਨਾਲ ਹੋ ਗਿਆ ਸੀ, ਉਧਰ ਉਧਰ ਪੈਸੇ ਪੂਸੇ ਦੇ ਕੇ। ਸੋ ਤੁਹਾਡਾ ਬੜਾ ਫਿਰ ਮਾੜਾ ਐਕਸਪੀਰੀਅੰਸ ਆ, ਇਹਦਾ ਮਤਲਬ ਤੁਸੀਂ ਤੇ ਇੱਥੇ ਪੈਸਾ ਨਹੀਂ ਲਾਉਣਾ ਚਾਹੋਗੇ? ਨਹੀਂ ਜੀ, ਮੈਂ ਤਾਂ ਆਪਣੇ ਦੁਸ਼ਮਣਾਂ ਨੂੰ ਵੀ ਕਹੂੰਗਾ ਵੀ ਉੱਥੇ ਨਾ ਲਾਓ। ਬਹੁਤ ਸਟਰੋਂਗ ਸਟੇਟਮੈਂਟ ਆ। ਨਰਿੰਦਰ ਸਿੰਘ ਕਹਿ ਰਿਹਾ ਮੈਂ ਆਪਣੇ ਦੁਸ਼ਮਣਾਂ ਨੂੰ ਵੀ ਨਹੀਂ ਕਹੂੰਗਾ ਵੀ ਉੱਥੇ ਜਾ ਕੇ ਪੈਸਾ ਲਾਓ। ਦੇਖਦੇ ਹਾਂ ਬਾਕੀ ਕੀ ਕਹਿਣਾ ਚਾਹੁੰਦੇ ਆ। ਹੈਲੋ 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 ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਜਿਹੜੀ ਹੁਣ ਤੱਕ ਜੋ ਸਟੇਟਮੈਂਟਸ ਆਈਆਂ ਉਹ ਇੱਕ ਤਰੀਕੇ ਨਾਲ ਹਾਸੋ ਹੋਣੀ ਜੀ ਵੀ ਗੱਲ ਲੱਗਦੀ ਆ। ਅਸੀਂ ਪੰਜਾਬੀ ਲੋਕ ਜਿਹੜੇ ਆਪਣੇ ਦੁੱਖਾਂ 'ਤੇ ਵੀ ਕਈ ਵਾਰ ਹੱਸ ਲੈਂਦੇ ਹਾਂ, ਪਰ ਬੜੀ ਅਫਸੋਸ ਦੀ ਗੱਲ ਆ ਜੋ ਹੁਣ ਤੱਕ ਜਿਹੜੀ ਹੈ ਪਿਛਲੇ 3 ਕਾਲਰਸ ਨੇ ਜੋ ਇੱਥੋਂ ਦੀ ਪਿਕਚਰ ਪੇਂਟ ਕੀਤੀ ਆ, ਇਹ ਆਊਟਸਾਈਡ ਵਿਊ ਆ ਇੰਡੀਆ ਦਾ। ਦੇਖਦੇ ਹਾਂ ਸਾਡੇ ਅਗਲੇ ਸੱਜਣ ਦਾ ਕੀ ਵਿਊ ਆ। ਹਾਂਜੀ ਭਾਈ ਸਾਹਿਬ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਹਿਬ। ਭਾਈ ਸਾਹਿਬ, ਮੈਂ ਦੋ ਮੈਂ 3-4 ਦਿਨ ਹੋਏ ਇੰਡੀਆ ਤੋਂ ਆਏ ਨੂੰ। ਆਪਣਾ ਪਹਿਲਾਂ ਆਪਣੀ ਇੰਟਰੋਡਕਸ਼ਨ ਦਿਓ ਪਲੀਜ਼। ਮੇਰਾ ਓਮਕਾਰ ਸਿੰਘ ਨਾਂ ਹੈ ਜੀ, ਫਰੀਨੋ ਤੋਂ ਬੋਲਦਾ। ਹਾਂਜੀ ਭਾਈ ਸਾਹਿਬ, ਮਤਲਬ ਪੱਕਾ ਉੱਥੇ ਰਹਿ ਰਹੇ ਕਿ ਹੁਣੇ 4 ਦਿਨ ਪਹਿਲਾਂ ਗਏ ਜੇ? ਨਹੀਂ, ਰਹਿ ਰਹੇ ਜੀ, ਫਰੀਨੋ ਰਹਿ ਰਹੇ ਬੜੇ ਸਾਲਾਂ ਤੋਂ, ਲੇਕਿਨ ਹੁਣ ਹੀ ਮਹੀਨਾ ਕਲਾ ਗਏ ਆਏ ਆ ਪੰਜਾਬ ਦੇ ਵਿੱਚ। ਹਾਂਜੀ, ਤੇ ਮਤਲਬ ਗੱਲ ਹੈਗੀ ਆ ਜੀ, NRI ਪਹਿਲਾਂ ਕਾਫੀ ਇਤਸ਼ਾਹਤ ਹੁੰਦੇ ਸੀ ਪੰਜਾਬ ਦੇ ਵਿੱਚ ਪੈਸਾ ਲਾਉਣ ਨੂੰ। ਹਾਂਜੀ, ਤੇ ਪਰ NRI ਨਾਲ ਧੱਕੇ ਬੜੇ ਹੋਏ ਜੀ ਉੱਥੇ। ਬਿਲਕੁਲ ਠੀਕ ਹੈ, ਜ਼ਮੀਨਾਂ ਦੇ ਵੀ ਧੱਕੇ ਹੋਏ ਜੀ, ਬਿਜ਼ਨਸ ਦੇ ਵੀ ਧੱਕੇ ਹੋਏ, ਆਪਣਿਆਂ ਨੇ ਧੱਕੇ ਕੀਤੇ ਜੀ, ਸਰਕਾਰਾਂ ਨੇ ਵੀ ਕੀਤੇ ਜੀ। ਅੱਛਾ, ਤੇ ਇਸ ਵੇਲੇ ਜੀ ਜਿਹੜੀ ਪੰਜਾਬ ਦੇ ਹਾਲਾਤ ਆ ਉਹ ਇੰਨੇ ਮੰਦੇ ਆ ਜੀ, ਸੜਕਾਂ ਦੀ ਤੁਸੀਂ ਹਾਲਾਤ ਲੈ ਲਓ ਜੀ, ਟੋਏ ਇੱਦਾਂ ਦੇ ਪਏ ਆ। ਹੁਣ ਅਸੀਂ ਜੀ, ਅਸੀਂ ਸਾਡਾ ਪਿੰਡ ਜਾਲਣਾ ਪੈਂਦਾ ਨਵੇਂ ਸ਼ਹਿਰ ਕੋਲ, ਅਸੀਂ ਮੰਨ ਲਓ ਅਸੀਂ ਸਰਹੰਦ ਜਾਂਦੇ, ਉਹਦੇ ਸਾਡੀ ਬੈਗ ਦੀ ਪ੍ਰੋਬਲਮ ਸੀ, ਤਾਂ ਅਸੀਂ 3 ਘੰਟਿਆਂ ਦੇ ਵਿੱਚ ਅਸੀਂ ਸਰਹੰਦ ਪਹੁੰਚਦੇ ਸੀਗੇ। ਅੱਛਾ, ਹੈ ਨਾ, ਜਦਕਿ ਘੰਟਾ ਆ, ਇੰਨਾ ਮਾੜਾ ਹਾਲਾਤ ਆ ਸੜਕਾਂ ਦਾ। ਤੇ ਇਸ ਕਰਕੇ ਜੀ ਪੰਜਾਬੀਆਂ ਦਾ ਜਿਹੜਾ ਆ ਰੁਝਾਅ ਜੀ, ਹੁਣ ਜ਼ਮੀਨਾਂ ਵੀ ਉੱਥੇ ਤੁਸੀਂ ਹਿਸਾਬ ਲਾ ਲਓ 35-35 ਲੱਖ ਨੂੰ ਆਮ ਖੇਤੀ ਵਾਲੀ ਪਹਿਲਾਂ ਹੋਈ ਸੀ, ਹੁਣ 20-22 ਲੱਖ ਤੱਕ ਵੀ ਆ ਗਈ ਹੋਈ ਆ ਜੀ। ਕਿਉਂ ਆਈ ਆ? ਕਿਉਂਕਿ ਪੰਜਾਬੀਆਂ ਨੇ ਪੈਸਾ ਲਾਇਆ ਸੀਗਾ, ਲੇਕਿਨ ਹੁਣ ਪੰਜਾਬੀ ਡਰਦੇ ਪੈਸਾ ਲਾਉਣ ਤੋਂ, ਉੱਥੇ ਪਤਾ ਨੀ ਕਿਹੜੇ ਵੇਲੇ ਕਿਸੇ ਨੇ ਕਬਜ਼ਾ ਵੀ ਕਰ ਲੈਣਾ। ਨੰਬਰ 2 ਤੇ ਜੀ ਪ੍ਰਾਪਰਟੀ ਦੇ ਰੇਟ ਵੀ ਕਾਫੀ ਡਾਊਨ ਹੋ ਗਏ ਆ। ਓਮਕਾਰ ਸਿੰਘ ਜੀ, ਬਿਲਕੁਲ ਜੀ ਜੀ, ਮੈਮ ਗੱਲ ਸਮਝ ਗਿਆ ਤੁਹਾਡੀ। ਜੇ ਨਵਾਂਸ਼ਹਿਰ, ਹਾਲੀ ਨਵਾਂਸ਼ਹਿਰ ਜਿਹੜਾ ਵਾ ਇਹ ਕਿਉਂਕਿ ਹਾਈਵੇ ਦੇ ਉੱਤੇ ਆ, ਉੱਥੇ ਮੰਨਿਆ ਜਾਂਦਾ ਵੀ ਉੱਥੇ ਸੜਕਾਂ ਦੀ ਹਾਲਤ ਚੰਗੀ ਆ। ਜੇ ਉੱਥੋਂ ਦੇ ਸੱਜਣ ਇਹ ਕਹਿ ਰਹੇ ਆ ਵੀ ਉਹ ਨਾ ਖੁਸ਼ ਨੇ, ਤਾਂ ਇਹਦਾ ਮਤਲਬ ਹੈ ਜਿਹੜੇ ਇੰਟੀਰੀਅਰ ਇਲਾਕੇ ਆ, ਅੰਦਰਲੇ ਇਲਾਕੇ ਆ, ਜਿਹੜੇ ਦੂਰ ਦਰੇਟੇ ਜਿਹੜੇ ਇਲਾਕੇ ਆ, ਉੱਥੋਂ ਦੀ ਸ਼ਾਇਦ ਹਾਲਤ ਹੋਰ ਵੀ ਖਰਾਬ ਹੋਊਗੀ। ਜਿਵੇਂ ਫਾਜ਼ਿਲਕਾ ਵਾ ਜਾਂ ਉੱਧਰ ਪਠਾਨਕੋਟ ਆ ਜਾਂ ਹੋਰ ਮਾਨਸਾ ਜਾਂ ਇੱਧਰ ਫਰੀਦਕੋਟ ਵਰਗੇ ਇਲਾਕੇ ਜਿਹੜੇ ਆ। ਸੋ ਮੇਰਾ ਖਿਆਲ ਆ ਹਾਲਾਤ ਜਿੰਨਾ ਚਿਰ ਤੱਕ ਬਿਹਤਰ ਨਹੀਂ ਹੁੰਦੇ, ਉਹਨੇ ਚਿਰ ਤੱਕ ਮੇਰੇ ਖਿਆਲ NRI ਜਿਹੜੇ ਆ ਉਹ ਇਨਵੈਸਟ ਕਰਨ ਤੋਂ ਗੁਰੇਜ਼ ਕਰਨਗੇ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿੰਦੇ ਆ। ਹੈਲੋ ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਸਿੱਧੂ ਸਾਹਿਬ, ਮੈਂ ਸੁੱਚਾ ਸਿੰਘ ਲਵਾਣਾ ਕਲੰਬੋ ਸਾਹਿਬ ਤੋਂ ਬੋਲਦਾ ਜੀ। ਹਾਂਜੀ ਸੁੱਚਾ ਸਿੰਘ ਜੀ, ਸਵਾਗਤ ਹੈ, ਦੱਸੋ ਤੁਹਾਡਾ ਕੀ ਵਿਚਾਰ ਹੈ ਕਿ NRI ਪੰਜਾਬੀ NRI ਪੰਜਾਬ 'ਚ ਇਨਵੈਸਟ ਕਿਉਂ ਨਹੀਂ ਕਰ ਰਹੇ?
ਸਰ ਮੈਂ ਵੀ ਇੱਕ ਦੋ ਵਾਰੀ ਤੁਹਾਨੂੰ ਅਰਜ ਕਰ ਚੁੱਕਿਆ ਪਹਿਲਾਂ ਜੀ ਕਿ ਮੇਰੀ ਖੁਦ ਦੀ ਜ਼ਮੀਨ ਆ 16 ਕਿੱਲੇ ਮਾਛੋੜ ਦੇ ਦੱਸਿਆ ਸੀ ਅੱਗੇ ਵੀ ਦੱਸਿਆ ਸੀ ਤੁਸੀਂ ਹਾਂਜੀ ਹਾਂਜੀ ਪੀ ਡਬਲਯੂ ਦਾ ਮੰਤਰੀ ਆ ਉਹਦਾ ਭਰਾ ਹੈਗਾ ਜਮੇਰ ਸਿੰਘ ਢਿੱਲੋਂ ਢਿੱਲੋਂ ਫੈਮਿਲੀ ਆ ਉਹ ਮਾਰਕਫੈਡ ਦਾ ਚੇਅਰਮੈਨ ਆ ਜੀ ਇਹਨਾਂ ਨੇ ਦੱਬੀ ਹੋਈ ਆ ਤੇ ਮੇਰੇ ਖੁਦ ਦੇ ਡਰੀਮ ਸੀ ਕਿ ਮੈਂ ਮਾਛੋੜ ਚ ਮਾਲ ਬਣਾਵਾਂ ਜਲੰਧਰ ਮਾਲ ਬਣਾਵਾਂ ਮੈਂ ਬਣਾਇਆ ਵੀ ਆ ਜਲੰਧਰ ਵੀ ਉਹ ਵੀ ਰਿਸ਼ਤੇਦਾਰਾਂ ਨੇ ਦੱਬੀਆਂ ਚੀਜ਼ਾਂ ਜੀ ਤੇ NRI ਕਿਵੇਂ ਹੋਰ ਪੈਸਾ ਲਾਊਗਾ ਨਾ ਤਾਂ ਗੌਰਮੈਂਟ ਹੈਲਪ ਕਰਦੀ ਆ ਨਾ ਕਾਨੂੰਨ ਹੈਲਪ ਕਰਦਾ ਈਵਨ ਕੋਰਟ ਦੇ ਕੇਸ ਮੇਰੇ ਹੱਕ ਚ ਹੋਏ ਹੋਏ ਜੇ ਕੱਲ ਨੂੰ ਚੰਡੀਗੜ੍ਹ ਤੋਂ ਸੁੱਚਾ ਸਿੰਘ ਜੀ ਜੇ ਕੱਲ ਨੂੰ ਕਾਂਗਰਸ ਸਰਕਾਰ ਆਉਂਦੀ ਆ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ ਮਤਲਬ ਆ ਵੀ ਜੇ ਇੱਥੇ ਬਦਲ ਹੁੰਦਾ ਵਾ ਪੰਜਾਬ 'ਚ ਤੇ ਫਿਰ ਤੁਸੀਂ ਦੁਬਾਰਾ ਇੱਥੇ ਇਨਵੈਸਟ ਕਰਨ ਨੂੰ ਸੋਚੋਗੇ ਹਾਂ ਨਹੀਂ ਅਸੀਂ ਤਾਂ ਆਪਣੇ ਬੱਚਿਆਂ ਨੂੰ ਵੀ ਸਿਖਾ ਤਿਆ ਵੀ ਇੰਡੀਆ ਬਾਰੇ ਸੋਚਿਓ ਵੀ ਨਾ ਕਿਉਂਕਿ ਚੋਰ ਦਾ ਚੋਰ ਹੀ ਭਰਾ ਆਉਣਾ ਆ ਤੇ ਮੈਨੂੰ ਨਹੀਂ ਲੱਗਦਾ ਜੇ ਉਹ ਪ੍ਰੂਵ ਕਰ ਦੇਣ ਕਿ ਆ ਤੇਰੀ ਚੀਜ਼ ਆ ਤੇਰੀ ਆ ਫਿਰ ਸ਼ਾਇਦ ਬੰਦੇ ਦਾ ਦਿਮਾਗ ਚੇਂਜ ਹੋ ਸਕਦਾ ਜੇ ਕਾਂਗਰਸ ਇਹਨਾਂ ਤੋਂ ਘੱਟ ਨਹੀਂ ਹੈਗੀ ਅਕਾਲੀਆਂ ਤੋਂ ਉਹਦੇ ਵੀ ਨੇਲੇ ਤੇ ਗੱਲਾਂ ਹੀ ਨੇ ਕੋਰਟ ਦੀ ਤਾਂ ਕੋਈ ਗੱਲ ਸੁਣਦੇ ਨੀ ਜੱਜਸ ਦੀ ਕੋਈ ਗੱਲ ਨੀ ਸੁਣਦਾ ਕੋਰਟ ਦੇ ਫੈਸਲੇ ਨੂੰ ਕੋਈ ਗੱਲ ਨੀ ਸੁਣਦਾ ਤੇ ਆਮ ਆਦਮੀ ਪਾਰਟੀ ਵੀ ਆ ਕੇ ਕੀ ਕਰ ਲਏਗੀ ਪੰਜਾਬ ਬਿਲਕੁਲ ਠੀਕ ਹੈ ਮਿਹਰਬਾਨੀ ਇਹਦਾ ਮਤਲਬ ਹੈ ਸੁੱਚਾ ਸਿੰਘ ਜੀ ਕਹਿ ਰਹੇ ਆ ਕਿ ਇੰਨੇ ਲੋਕਾਂ ਨੂੰ ਹੱਥ ਲੱਗੇ ਆ ਵੀ ਉਹ ਵੇਟ ਕਰਨਗੇ ਵੀ ਵਾਕਈ ਹਾਲਾਤ ਇੰਪਰੂਵ ਹੁੰਦੇ ਆ ਕਿ ਨਹੀਂ ਹੁੰਦੇ ਜੇ ਹੋਣਗੇ ਤਾਂ ਤਦ ਹੀ ਉਹ ਦੁਬਾਰਾ ਇਨਵੈਸਟ ਕਰਨ ਨੂੰ ਸੋਚਣਗੇ ਕਾਂਗਰਸ 'ਤੇ ਉਹਨਾਂ ਨੂੰ ਕੋਈ ਬਹੁਤੀ ਆਸ ਨਹੀਂ ਲੱਗਦੀ ਆਮ ਆਦਮੀ ਪਾਰਟੀ 'ਤੇ ਆਸ ਜ਼ਰੂਰ ਹੈ ਪਰ ਫਿਰ ਵੀ ਉਹ ਵੇਟ ਕਰਨਗੇ ਕਿ ਕੀ ਆਮ ਆਦਮੀ ਪਾਰਟੀ ਇੱਕ ਸਿਸਟਮ ਦੇ ਵਿੱਚ ਚੇਂਜ ਲਿਆ ਸਕਦੀ ਹੈ ਕਿ ਨਹੀਂ ਲਿਆ ਸਕਦੀ ਦੇਖਦੇ ਹਾਂ ਹੁਣ ਤੱਕ 5 ਕਾਲਸ ਮੈਂ ਲਈਆਂ ਵਾਂ ਔਰ 5 ਕਾਲਸ ਦੇ ਵਿੱਚ ਹੀ ਇਹ ਦੇਖਿਆ ਗਿਆ ਵਾ ਵੀ ਲੋਕ ਬਹੁਤ ਜ਼ਿਆਦਾ ਸਤਾਏ ਆ ਇੱਥੋਂ ਦੇ ਹਾਲਾਤਾਂ ਤੋਂ ਦੇਖਦੇ ਹਾਂ ਅਗਲੇ ਸੱਜਣ ਕੀ ਕਹਿੰਦੇ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਂ ਅਮਰਜੀਤ ਬੋਲਦੀ ਅਮਰਜੀਤ ਕੌਰ ਹਾਂਜੀ ਹਾਂਜੀ ਭਾਈ ਸਾਹਿਬ ਮੈਂ ਵਰਜੀਨੀਆ ਤੋਂ ਅਮਰਜੀਤ ਕੌਰ ਬੋਲ ਰਹੀ ਹਾਂ ਜੀ ਹਾਂਜੀ ਅਮਰਜੀਤ ਕੌਰ ਜੀ ਦੱਸੋ ਕੀ ਵਿਚਾਰ ਹੈ ਤੁਹਾਡਾ ਵਿਚਾਰ ਮੇਰਾ ਜੀ ਜਿੱਦਾਂ ਸ਼ੇਰਗਿੱਲ ਸਾਹਿਬ ਜੀ ਨੇ ਕਿਹਾ ਪਹਿਲਾਂ ਵੀ ਪਬਲਿਕ ਡੀਲਿੰਗ ਬਹੁਤ ਗੰਦੀ ਹੈ ਇੱਥੋਂ ਦੀ ਮੈਂ ਇਹਦੇ ਨਾਲ ਬਿਲਕੁਲ ਸਹਿਮਤ ਹੈਗੀ ਹਾਂ ਕਿਉਂਕਿ ਮੈਂ 2009 ਹੁਣੇ ਮੈਂ ਪਿਛਲੇ 14 'ਚ ਗਈ ਹਾਂ ਇੰਡੀਆ ਅਤੇ ਮੈਂ ਆਪਣੀ ਪੈਨਸ਼ਨ ਲੈਣੀ ਸੀਗੀ ਅਤੇ ਐਡਰੈਸ ਚੇਂਜ ਕਰਵਾਉਣਾ ਸਿਰਫ ਬੈਂਕ ਦੇ ਵਿੱਚ ਓਕੇ ਸੋ ਮੈਨੂੰ ਉਹ ਕਹਿੰਦੇ ਤੁਸੀਂ ਪਾਸਪੋਰਟ ਦੀ ਕਾਪੀ ਦਿਓ ਗ੍ਰੀਨ ਕਾਰਡ ਦੀ ਕਾਪੀ ਦਿਓ ਕਈ ਮੇਰੇ ਤੋਂ ਡਾਕੂਮੈਂਟਸ ਮੰਗੇ ਉਹਨਾਂ ਨੇ ਜਦੋਂ ਕਿ ਉਹਨਾਂ ਦਾ ਮੇਰੇ ਐਡਰੈਸ ਚੇਂਜ ਨਾਲ ਕੋਈ ਸੰਬੰਧ ਨਹੀਂ ਸੀਗਾ ਸੋ ਸਾਨੂੰ ਆਪਣੇ ਹੀ ਕੰਮ ਲਈ ਇੰਨਾ ਹੈਰਾਨ ਹੋਣ ਪੈਂਦਾ ਜੇ ਅਸੀਂ ਉੱਥੇ ਮਨੀ ਇਨਵੈਸਟ ਵੀ ਕਰੀਏ ਸੋ ਆਫਿਸ ਦੇ ਚੱਕਰ ਜੋ ਜੋ ਵੀ ਕਰਨਾ ਪਰਮਿਟ ਲੈਣਾ ਜੋ ਸਮਾਨ ਲੈਣਾ ਜਿੱਦਾਂ ਕਿੰਨਾ ਹੈਰਾਨ ਕਰਨਗੇ ਲੋਕ ਬਾਹਰਲੇ ਡਾਕੂਮੈਂਟਸ ਦਾ ਕਿਉਂ ਨੇ ਮੰਗੇ ਤੁਹਾਡੇ ਤੋਂ ਆਈ ਡੋਂਟ ਨੋ ਕਿਉਂਕਿ 47 ਮੇਰਾ ਬੈਂਕ ਸਟੇਟ ਬੈਂਕ ਆਫ ਪੰਜਾਬ ਐਂਡ ਸਿੰਧ ਬੈਂਕ 47 ਚ ਹੈ ਜੀ ਚੰਡੀਗੜ੍ਹ ਤੁਸੀਂ ਕੀ ਸੁਝਾਅ ਦਿਓਗੇ ਜੇ ਕੋਈ ਭਾਰਤ ਚ ਪੰਜਾਬ ਚ ਇਨਵੈਸਟ ਕਰਨਾ ਚਾਹੁੰਦਾ ਪੀ ਉਹ ਇਨਵੈਸਟ ਕਰੇ ਕਿ ਨਾ ਕਰੇ ਇਨਵੈਸਟ ਕਰਨ ਦਾ ਕਿਉਂਕਿ ਪਰੇਸ਼ਾਨੀਆਂ ਬੜੀਆਂ ਬਹੁਤ ਪਰੇਸ਼ਾਨੀ ਹੁੰਦੀ ਹੈ ਇਨਵੈਸਟ ਮਨੀ ਬੰਦਾ ਹੀ ਕਰੇਗਾ ਕਿਤੇ ਵੀ ਜਾਏਗਾ ਪਰਮਿਟ ਲੈਣਾ ਕੁਛ ਵੀ ਲੈਣਾ ਤਾਂ ਉਹਦੇ ਲਈ ਕਿੰਨੀ ਹੈਰਾਨੀ ਹੋਗੀ ਜਦੋਂ ਕਿ ਸਾਨੂੰ ਆਪਣੇ ਹੀ ਕੰਮਾਂ ਲਈ ਇੰਨੀ ਸੋ ਜਿੰਨੇ ਚਿਰ ਤੱਕ ਸਿਸਟਮ ਦੇ ਵਿੱਚ ਬਿਹਤਰੀ ਨਹੀਂ ਆਉਂਦੀ ਔਰ ਜਿਹੜੀ ਡੀਲਿੰਗ ਆ ਉਹ ਪਬਲਿਕ ਡੀਲਿੰਗ ਜਿਹੜੀ ਆ ਪਬਲਿਕ ਓਰੀਐਂਟਡ ਡੀਲਿੰਗ ਨਹੀਂ ਹੁੰਦੀ ਲੋਕਾਂ ਦੇ ਹਿੱਤ ਦੀ ਡੀਲਿੰਗ ਨਹੀਂ ਹੁੰਦੀ ਉਹਨਾਂ ਚਿਰ ਤੱਕ ਬਾਹਰੋਂ ਲੋਕ ਇੱਥੇ ਇਨਵੈਸਟ ਨਹੀਂ ਕਰਨਗੇ ਅਮਰਜੀਤ ਕੌਰ ਬਹੁਤ ਬਹੁਤ ਧੰਨਵਾਦ ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿੰਦੇ ਆ ਹੈਲੋ ਹੈਲੋ ਅੰਕਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਫਤਿਹ ਜੀ ਜੀ ਮੈਂ ਤੇਜਪ੍ਰੀਤ ਬੋਲ ਰਹੀ ਹਾਂ ਹਾਂਜੀ ਹਾਂਜੀ ਤੇਜਪ੍ਰੀਤ ਹਾਂਜੀ ਅੰਕਲ ਜੀ ਮੈਂ ਇੱਕ ਗੱਲ ਕਹਿਣੀ ਸੀਗੀ ਵੀ ਕਿਹੜਾ ਅੱਜ ਤੱਕ ਪੁੱਛੇ ਵੀ ਕਿਉਂ ਨਹੀਂ ਇਨਵੈਸਟ ਕਰਦੇ ਮੈਂ ਸੋਚਿਆ ਕਿ ਕਿਹੜੇ ਪ੍ਰਾਈਮ ਮਿਨਿਸਟਰ ਮੋਦੀ ਨੇ ਉਹਨਾਂ ਨੇ ਤਾਂ ਪਤਾ ਨਹੀਂ ਬਿੱਲ ਪਤਾ ਨਹੀਂ ਲਾਅ ਪਾਸ ਕੀਤਾ ਵੀ ਕਿਹੜੇ ਵੀ ਪੰਜਾਬੀ ਪੰਜਾਬ ਇੰਡੀਆ ਵਿੱਚ ਨਹੀਂ ਬੋਰਨ ਹੋਏ ਬਾਹਰ ਬੋਰਨ ਹੋਏ ਆ ਉਹਨਾਂ ਨੂੰ ਕਿਹੜੀ ਉਹਨਾਂ ਦੀ ਜ਼ਮੀਨ ਹੋਏਗੀ ਉਹਨਾਂ ਦਾ ਕੋਈ ਹੱਕ ਨਹੀਂ ਹੈਗਾ ਜ਼ਮੀਨ ਤੇ ਪੰਜਾਬ ਵਿੱਚ
ਤੇ ਇਹ ਕਿਹੜੀ ਜ਼ਮੀਨਾਂ ਉਹਨਾਂ ਦੇ ਐਂਸੈਸਟਰਸ ਕੋਲ ਹੁੰਦੀਆਂ ਸੀਗੀਆਂ ਇਟਸ ਮੋਰ ਲਾਈਕ ਅ ਟ੍ਰੈਡੀਸ਼ਨ ਕਿ ਆ ਫਰੋਮ ਫਾਦਰ ਟੂ ਫਾਦਰ ਟੂ ਡਾਟਰ ਫਾਦਰ ਟੂ ਡਾਟਰ ਪਾਸ ਹੁੰਦੀਆਂ ਜਾ ਰਹੀਆਂ ਪ੍ਰਾਈਮ ਮਿਨਿਸਟਰ ਮੋਦੀ ਨੇ ਇਹ ਟ੍ਰੈਡੀਸ਼ਨ ਖਰਾਬ ਕਰ ਦਿੱਤਾ ਤਾਂ ਫਿਰ ਪੰਜਾਬੀਆਂ ਨੂੰ ਕੀ ਲੋੜ ਹੈ ਇੰਡੀਆ ਪੰਜਾਬ ਵਿੱਚ ਇਨਵੈਸਟ ਕਰਨ ਦੀ ਕਦੋਂ ਉਹਨਾਂ ਦਾ ਕਿਹਾ ਟ੍ਰੈਡੀਸ਼ਨ ਹੈਗਾ ਕਿੰਨਾ ਇੰਪੋਰਟੈਂਟ ਟ੍ਰੈਡੀਸ਼ਨ ਹੈ ਇਹ ਇਹਨਾਂ ਨੇ ਸਾਰਾ ਖਰਾਬ ਕਰ ਦਿੱਤਾ ਬਹੁਤ ਇੰਪੋਰਟੈਂਟ ਪੁਆਇੰਟ ਤੇਜਪ੍ਰੀਤ ਤੁਸੀਂ ਰੇਜ਼ ਕੀਤਾ ਥੈਂਕ ਯੂ ਵੈਰੀ ਮੱਚ ਫੋਰ ਰੇਜ਼ਿੰਗ ਦਿਸ ਪੁਆਇੰਟ ਤੇਜਪ੍ਰੀਤ ਦਾ ਕਹਿਣਾ ਵਾ ਕਿ ਹੁਣ ਤੱਕ ਟ੍ਰੈਡੀਸ਼ਨ ਸੀਗੀ ਜਿਹੜੀ ਇਨਸੈਸਟਰਲ ਜ਼ਮੀਨ ਸੀ ਇਨਸੈਸਟਰਲ ਪ੍ਰੋਪਰਟੀ ਸੀ ਉਹ ਅੱਗੇ ਟ੍ਰਾਂਸਫਰ ਹੁੰਦੀ ਰਹਿੰਦੀ ਸੀ ਉਹਨਾਂ ਕਿਹਾ ਕਿ ਹੁਣ ਇਹ ਸਰਕਾਰ ਨੇ ਆ ਕੇ ਕਹਿ ਦਿੱਤਾ ਵੀ ਜਿਹੜੇ NRIs ਜਿਹੜੇ ਬਾਹਰ ਪੈਦਾ ਹੋਏ ਆ ਭਾਵੇਂ ਉਹਨਾਂ ਦੇ ਪੇਰੈਂਟਸ ਇੰਡੀਅਨ ਹੋਣ ਪੇਰੈਂਟਸ ਪੰਜਾਬੀ ਹੋਣ ਲੇਕਿਨ ਜੇ ਬੱਚੇ ਉਹਨਾਂ ਦੇ ਬਾਹਰ ਪੈਦਾ ਹੋਏ ਬੱਚੇ ਜਿਹੜੇ ਆ ਉਹ ਉਸ ਪ੍ਰੋਪਰਟੀ ਉਸ ਜ਼ਮੀਨ ਦੇ ਹੱਕਦਾਰ ਨਹੀਂ ਹੈ ਸੋ ਉਹਨਾਂ ਨੇ ਇਹਦੇ ਖਿਲਾਫ਼ ਇਤਰਾਜ਼ ਕੀਤਾ ਉਹਨਾਂ ਦਾ ਕਹਿਣ ਦਾ ਮਤਲਬ ਵੀ ਇਨਸੈਸਟਰਲ ਜ਼ਮੀਨ ਜਿਹੜੀ ਆ ਇਨਸੈਸਟਰਲ ਜ਼ਮੀਨ ਹੁੰਦੀ ਹੈ ਕਿਤੇ ਵੀ ਕੋਈ ਪੈਦਾ ਹੋਇਆ ਹੋਵੇ ਉਹਦਾ ਉਸ ਜ਼ਮੀਨ ਦੇ ਉੱਤੇ ਹੱਕ ਹੈ ਬਹੁਤ ਇੰਪੋਰਟੈਂਟ ਲੀਗਲ ਪੁਆਇੰਟ ਹੈ ਮੇਰੇ ਖਿਆਲ ਇਹਦੇ 'ਤੇ ਵਿਚਾਰ ਕਰਨ ਦੀ ਡੈਫੀਨੇਟਲੀ ਲੋੜ ਹੈ ਇਸ ਮਸਲੇ ਨੂੰ ਮੇਰੇ ਖਿਆਲ ਸਾਡੀਆਂ ਪੋਲੀਟੀਕਲ ਪਾਰਟੀਜ਼ ਨੂੰ NRI ਔਰਗਨਾਈਜੇਸ਼ਨਸ ਨੂੰ ਬਾਹਰ ਵਾਸਤੇ ਪੰਜਾਬੀਆਂ ਨੂੰ ਇਹ ਮਸਲਾ ਸਾਡੀ ਇੰਡੀਅਨ ਹਾਈ ਕਮਿਸ਼ਨ ਕੋਲ ਕੌਂਸੂਲੇਟ ਕੋਲ ਇੰਡੀਅਨ ਸਰਕਾਰ ਕੋਲ ਚੁੱਕਣਾ ਚਾਹੀਦਾ ਵਾ ਮੈਂ ਦੇਖਣਾ ਚਾਹੂੰਗਾ ਕਿ ਇਹੋ ਜਿਹੇ ਕਿੰਨੇ ਕੁ ਕੇਸਿਸ ਆ ਜਿਨ੍ਹਾਂ ਦੇ ਉੱਤੇ ਸਰਕਾਰ ਨੇ ਇਤਰਾਜ਼ ਕੀਤਾ ਵਾ ਔਰ ਉਹਦਾ ਕੀ ਹੱਲ ਕੱਢਿਆ ਜਾ ਸਕਦਾ ਬਾਕੀ ਮੁਲਕਾਂ ਦੇ ਵਿੱਚ ਕੀ ਸਿਸਟਮ ਹੈ ਜੋ ਬਾਕੀ ਮੁਲਕਾਂ 'ਚ ਸਿਸਟਮ ਆ ਉਹ ਸਿਸਟਮ ਇੱਥੇ ਵੀ ਇੰਟਰੋਡਿਊਸ ਹੋ ਸਕਦਾ ਵਾ ਸਾਡੇ ਇੱਥੇ ਟ੍ਰੈਡੀਸ਼ਨ ਆ ਟ੍ਰੈਡੀਸ਼ਨ ਜ਼ਰੂਰ ਚੱਲਦੀ ਆਉਣੀ ਚਾਹੀਦੀ ਆ ਅਸੀਂ ਚਾਹੁੰਦੇ ਹਾਂ ਵੀ ਜੇ ਅਗਲੀ ਪੀੜ੍ਹੀ ਇੱਥੇ ਇਨਵੈਸਟ ਕਰੇ ਅਤੇ ਅਗਲੀ ਪੀੜ੍ਹੀ ਜਿਹੜੀ ਆ ਉਹਨਾਂ ਦਾ ਕੋਈ ਸਟੇਕ ਵੀ ਇੱਥੇ ਜ਼ਰੂਰ ਹੋਣਾ ਚਾਹੀਦਾ ਤੇਜਪ੍ਰੀਤ ਥੈਂਕ ਯੂ ਵੈਰੀ ਮੱਚ ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਅਸੀਂ ਇਹ ਮਸਲਾ ਕਿ ਪੰਜਾਬੀ NRIs ਜਿਹੜੇ ਆ ਪੰਜਾਬ 'ਚ ਇਨਵੈਸਟ ਕਿਉਂ ਨਹੀਂ ਕਰ ਰਹੇ ਇਹ ਮਸਲਾ ਆਪਾਂ ਇਸੇ ਤਰ੍ਹਾਂ ਹੀ ਵਿਚਾਰਾਂਗੇ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ ਅਸੀਂ ਗੱਲ ਕਰ ਰਹੇ ਹਾਂ ਕਿ ਪੰਜਾਬ ਤੋਂ ਬਾਹਰ ਵਸਦੇ ਜਿਹੜੇ ਪੰਜਾਬੀ ਆ ਉਹ ਪੰਜਾਬ 'ਚ ਇਨਵੈਸਟ ਕਿਉਂ ਨਹੀਂ ਕਰਨਾ ਚਾਹੁੰਦੇ ਇਨਫੈਕਟ ਬ੍ਰੇਕ ਦੇ ਵਿੱਚ ਸਾਨੂੰ 2 ਵਟਸਐਪ ਆਏ ਆ ਇਹਨਾਂ ਦੇ ਵਿੱਚ ਕਿਹਾ ਗਿਆ ਵਾ ਕਿ ਜਿੱਥੇ ਸੁਖਬੀਰ ਬਾਦਲ ਦੀਆਂ ਬੱਸਾਂ ਚੱਲਦੀਆਂ ਵਾ ਉਹ ਸੜਕਾਂ ਜਿਹੜੀਆਂ ਵਾ ਪੰਜਾਬ ਦੇ ਵਿੱਚ ਸਹੀ ਨੇ ਬਾਕੀ ਸੜਕਾਂ ਜਿਹੜੀਆਂ ਵਾ ਖਰਾਬ ਆ ਦੂਸਰਾ ਜਿੱਥੇ ਟੋਲ ਟੈਕਸ ਲੱਗੇ ਆ ਉਹ ਟੋਲ ਟੈਕਸ ਵਾਲੀਆਂ ਸੜਕਾਂ ਜਿਹੜੀਆਂ ਸਹੀ ਆ ਬਾਕੀ ਸੜਕਾਂ ਦੀ ਕਾਫੀ ਬੁਰੀ ਹਾਲਤ ਆ ਸੋ ਇਹੋ ਜਿਹੀ ਟਿੱਪਣੀ ਵੀ ਇਸ ਵੇਲੇ ਹੋ ਰਹੀ ਆ ਦੂਸਰਾ ਇਹ ਨਹੀਂ ਕਿ ਬਾਹਰ ਵਸਦੇ ਜਿਹੜੇ ਪੰਜਾਬੀ ਆ ਉਹ ਪੰਜਾਬ ਵਾਪਸ ਨਹੀਂ ਆਉਂਦੇ ਉਹ ਆਉਂਦੇ ਤਾਂ ਨੇ ਦਰਬਾਰ ਸਾਹਿਬ ਮੱਥਾ ਟੇਕਣ ਜਾਂ ਹੋਰ ਧਾਰਮਿਕ ਸਥਾਨਾਂ 'ਤੇ ਮੱਥਾ ਟੇਕਣ ਵਾਸਤੇ ਜਾਂ ਉੱਥੇ ਨਤਮਸਤਕ ਹੋਣ ਵਾਸਤੇ ਬਹੁਤ ਸਾਰੇ ਆਪਣੇ ਘਰਦਿਆਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਆ ਦੋਸਤਾਂ ਨੂੰ ਮਿਲਣ ਆਉਂਦੇ ਆ ਪੁਰਾਣੀਆਂ ਯਾਦਾਂ ਯਾਦ ਕਰਦੇ ਆ ਜਿਹੜੀ ਪੁਰਾਣੀ ਪੀੜ੍ਹੀ ਆ ਉਹ ਪੰਜਾਬ ਬਾਰੇ ਕਾਫੀ ਚਿੰਤਿਤ ਆ ਇਹਦੇ 'ਚ ਕੋਈ ਸ਼ੱਕ ਨਹੀਂ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਵੇਖਦੇ ਹਾਂ ਵੀ ਕਿਵੇਂ ਪੁਰਾਣੀ ਪੀੜ੍ਹੀ ਜਿਹੜੀ ਆ ਜਿਹੜੀ ਇੱਥੋਂ ਪੰਜਾਬ 'ਚੋਂ ਗਏ ਆ ਉਹ ਕਿੰਨੇ ਪੰਜਾਬ ਬਾਰੇ ਚਿੰਤਿਤ ਨੇ ਪਰ ਉਸ ਤੋਂ ਜ਼ਿਆਦਾ ਪੰਜਾਬ ਤੋਂ ਅਤੇ ਇੱਥੋਂ ਦੇ ਸਿਆਸੀ ਨਿਜ਼ਾਮ ਤੋਂ ਉਹ ਨਿਰਾਸ਼ ਨੇ ਔਰ ਇਹਦੀ ਨਿਰਾਸ਼ਾ ਕਰਕੇ ਉਹ ਹੌਲੀ ਹੌਲੀ ਪਰਾਂ ਮੂੰਹ ਫੇਰ ਰਹੇ ਹੈ ਅਗਲੀ ਪੀੜ੍ਹੀ ਹੋਰ ਵੀ ਘੱਟ ਪੰਜਾਬ ਦੇ ਵਿੱਚ ਦਿਲਚਸਪੀ ਦਿਖਾ ਰਹੀ ਹੈ ਮੈਨੂੰ ਯਾਦ ਹੈ ਕਿ ਜਿਸ ਵੇਲੇ ਪਿਛਲੀਆਂ 2-3 NRI ਸਮਿਟ ਪੰਜਾਬ ਸਰਕਾਰ ਨੇ ਆਯੋਜਿਤ ਕੀਤੀਆਂ ਸਨ ਉੱਥੇ ਲੋਕਾਂ ਨੇ ਆਪਣੇ ਵਿਚਾਰ ਦਿੱਤੇ ਸਨ ਕਿ ਪੰਜਾਬ 'ਚ ਨਿਵੇਸ਼ ਕਿਉਂ ਨਹੀਂ ਕਰ ਰਹੇ ਕੈਨੇਡਾ ਦੀ ਜਿਹੜੀ ਸਾਬਕਾ MP ਆ ਰੂਬੀ ਟੱਲਾ ਉਹਨਾਂ ਨੇ ਕਿਹਾ ਸੀ ਕਿ ਇੱਥੇ ਸਹੀ ਸਿਸਟਮ ਸਥਾਪਿਤ ਕਰਨ ਦੀ ਲੋੜ ਹੈ ਇਸੇ ਤਰ੍ਹਾਂ ਦੇ ਵਿਚਾਰ ਇੱਕ ਹੋਰ MP ਸੁਖ ਧਾਲੀਵਾਲ ਨੇ ਵੀ ਮੈਨੂੰ ਯਾਦ ਆ ਦਿੱਤੇ ਸੀ ਉਹਨਾਂ ਕਿਹਾ ਸੀ ਕਿ ਲਾਲ ਫੀਤਾਸ਼ਾਹੀ ਅਤੇ ਅਫਸਰਸ਼ਾਹੀ ਉੱਤੇ ਲਗਾਮ ਪਾ ਕੇ ਪੰਜਾਬ 'ਚ ਚੰਗੇ ਰਾਜ ਪ੍ਰਬੰਧ ਚੰਗੇ ਨਿਜ਼ਾਮ ਦੀ ਲਿਆਉਂਦੀ ਲੋੜ ਆ ਬਹੁਤ ਸਾਰੇ NRIs ਇਹ ਵੀ ਕਹਿੰਦੇ ਨੇ ਕਿ ਜਿੰਨਾ ਚਿਰ ਤੱਕ ਅਮਨ ਅਤੇ ਕਾਨੂੰਨ ਦੀ ਵਿਵਸਥਾ ਜਿਹੜੀ ਆ ਉਹ ਬਿਹਤਰ ਨਹੀਂ ਹੁੰਦੀ ਉਹਨਾਂ ਚਿਰ ਤੱਕ ਉਹ ਇੱਥੇ ਨਿਵੇਸ਼ ਨਹੀਂ ਕਰਨਗੇ ਕੁਝ ਮਹੀਨੇ ਪਹਿਲਾਂ ਤੁਹਾਨੂੰ ਯਾਦ ਹੋਊਗਾ ਕਿ ਇੱਕ ਇੰਗਲੈਂਡ ਤੋਂ ਆਏ ਹੋਟਲ ਦੇ ਮਾਲਕ ਰਣਜੀਤ ਸਿੰਘ ਪਵਾਰ ਦੀ ਉਹਨਾਂ ਦੇ ਆਪਣੇ ਬਿਜ਼ਨਸ ਪਾਰਟਨਰ ਨੇ ਸ਼ਾਇਦ ਹੱਤਿਆ ਕਰ ਦਿੱਤੀ ਸੀ ਉਸ ਤੋਂ ਬਾਅਦ ਨਿਵੇਸ਼ ਕਰਨ ਵਾਲੇ ਜਿਹੜੇ ਇੱਛੁਕ ਲੋਕ ਆ ਜਿਹੜੇ ਨਿਵੇਸ਼ ਕਰਨਾ ਚਾਹੁੰਦੇ ਆ ਉਹ ਹੋਰ ਵੀ ਘਬਰਾ ਗਏ ਦੇਖਦੇ ਹਾਂ ਜਿਹੜੇ ਸੱਜਣ ਸਾਡੇ ਨਾਲ ਹੋਰ ਸੱਜਣ ਜੁੜੇ ਆ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ ਹੈਲੋ ਸਰ ਸਤਿ ਸ਼੍ਰੀ ਅਕਾਲ ਜੀ ਘੁੰਮਣ ਮੋਲ ਵਰਜੀਨੀਅਰ ਹਾਂਜੀ ਹਾਂਜੀ ਘੁੰਮਣ ਸਾਹਿਬ ਦੱਸੋ ਕੀ ਵਿਚਾਰ ਹੈ ਸੁਣਿਆ ਤੁਹਾਡਾ ਸਾਰਾ ਪ੍ਰੋਗਰਾਮ ਜੀ ਪਹਿਲੀ ਤੇ ਮੈਨੂੰ ਗੱਲ ਦੋ ਮੈਂ ਹਰ ਸਾਲ ਇੰਡੀਆ ਜਾਣਾ ਜੀ 2 ਮਹੀਨੇ ਟ੍ਰਿਪ ਹੁੰਦਾ ਜੀ ਉਹਦੇ ਚੋਰਾਂ ਦੀ ਕੰਟਰੀ ਨੂੰ ਪੈਸੇ ਲਾਉਣ ਨਾਲ ਇੱਥੇ ਹੋਮਲੈਸ ਹੁੰਦੇ ਦੋ ਚੰਗੇ ਆ ਦੂਸਰੇ ਨੰਬਰ ਦੁਬਾਰਾ ਕਿਉਂ ਥੋੜਾ ਹੌਲੀ ਬੋਲੋ ਘੁੰਮਣ ਸਾਹਿਬ ਕੀ ਕਿਹਾ ਦੁਬਾਰਾ ਕਿਉਂ ਤੁਸੀਂ ਉਹੋ ਜਿਹੀ ਕੰਟਰੀ ਨਾਲ ਪੈਸੇ ਦਿਲਾਉਣ ਆਉਣਾ ਇੱਥੇ ਕਿ ਹੋਮਲੈਸ ਨੂੰ ਦਿਲੋ ਚੰਗੇ ਆ ਮੈਂ ਉੱਥੇ 3 ਸਾਲ ਪਹਿਲਾਂ ਪੈਸੇ ਲਾਏ ਸੀ ਸੁਣ ਲਓ ਉਹ ਮੈਨੂੰ 3 ਸਾਲਾਂ ਵਿੱਚ 45 ਲੱਖ ਉੱਥੋਂ ਦਾ ਘਾਟਾ ਪੈ ਚੁੱਕਾ
ਹੁਣ ਉੱਥੇ ਕਿਹੜਾ ਜਾ ਕੇ ਇਹਨਾਂ ਦੇ ਇੱਥੋਂ ਭਾਂਡੇ ਮਾਂਜ ਕੇ ਜਾਂ ਟੈਕਸੀ ਚਲਾ ਕੇ ਉੱਥੇ ਪੈਸੇ ਲਊਗਾ? ਉਹਦਾ ਕੋਈ ਸਟੇਟਸ ਹੈਗਾ? ਇੱਥੇ USA ਤੋਂ ਪੈਸੇ ਲਾਉਂਦੇ ਹੋ, ਅੱਜ ਉਤਰਾਅ ਚੜ੍ਹਾਅ ਹੁੰਦੇ ਆ, ਅੱਜ ਪ੍ਰਾਪਰਟੀ ਮਹਿੰਗੀ ਆ, ਕੱਲ੍ਹ ਨੂੰ ਸਸਤੀ ਆ, ਜੋ ਵੀ ਆ, ਇੱਥੇ ਤੁਹਾਡੇ ਫਿਰ ਵੀ ਤੁਹਾਡੇ ਬੈਨੀਫਿਟ ਹੈਗੇ ਆ। ਜਿਹੜਾ ਅਸੀਂ ਇੱਥੇ ਘਰ ਲਾਈ 1990 ਵਿੱਚ, ਉਹ 2 ਲੱਖ ਦਾ ਲਾਈ, ਅੱਜ ਉਹ ਕਿੰਨੇ 6 ਲੱਖ ਦਾ ਇੱਥੇ ਵੀ ਪ੍ਰਾਪਰਟੀ। ਉੱਥੇ ਤੁਸੀਂ ਹਿਸਾਬ ਲਓ ਜਿਹੜਾ 35 ਲੱਖ 22 ਲੱਖ ਹੋ ਚੁੱਕਾ। ਅਤੇ ਦੂਸਰੇ ਨੰਬਰ ਵਾਲਾ ਮੋਦੀ ਨੂੰ ਕਹਿਣ ਡੇ ਹੋ, ਜਿਹਨੇ ਆਪਣੇ ਕੱਪੜੇ ਹੀ ਸੇਲ 'ਤੇ ਲਾ ਤੇ ਜੀ। ਇਹ ਜੀ ਬੜਾ ਪ੍ਰਾਈਮ ਮਿਨਿਸਟਰ ਆ, ਉਹ ਪ੍ਰਮੋਟ ਹੋ ਰਿਹਾ, ਇੱਕ ਇੰਟੈਲੀਜੈਂਟ ਬੰਦਾ ਸੀ, ਵਰਲਡ ਦਾ ਇਹਦੇ ਨਾਲ ਵੱਡਾ ਬੰਦਾ ਸੀ, ਇਹ ਜਿਹਨੇ ਆਪਣਾ ਕੋੜੀ ਲਾਤਾ, ਉਹ ਕਿਹੜਾ, ਉਹ ਕਿਹੜੀ ਸੰਸਥਾ ਨੂੰ, ਉਹ ਕਿਹੜੀ ਉੱਥੋਂ ਦੇ ਲੋਕਾਂ ਨੂੰ ਖੁਸ਼ ਕਰੂਗਾ? ਥੈਂਕ ਯੂ ਸੋ ਮਚ, ਬਹੁਤ ਮਿਹਰਬਾਨੀ ਕੁਮਨ ਸਾਹਿਬ, ਬਹੁਤ ਮਿਹਰਬਾਨੀ। ਉਹ ਆਉਂਦੇ ਆ ਵੀ ਪੈਸਾ ਵਾਪਸ ਭੇਜਣ ਦੀ ਬਜਾਏ ਉਹ ਆਪ ਆਪਣਾ ਕਰੀਬ ਕਹਿੰਦੇ ਆ 45 ਲੱਖ ਰੁਪਈਆ ਇੱਥੇ ਗਵਾ ਚੁੱਕੇ ਆ, ਪੈਸਾ ਇੱਥੇ ਵਾਪਸ ਭੇਜਣ ਦੀ ਬਜਾਏ ਉੱਥੇ ਹੋਮਲੈਸ ਨੂੰ ਦੇਣਾ ਬਿਹਤਰ ਆ। ਦੇਖਦੇ ਹਾਂ ਅਗਲੇ ਸੱਜਣ ਕੀ ਵਿਚਾਰ ਰੱਖਦੇ ਨੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਹਾਂਜੀ ਹਾਂਜੀ, ਬਲ ਸਾਹਿਬ, ਬੜਾ ਵਧੀਆ ਵਿਸ਼ਾ ਲਿਆ ਜੀ। ਰਾਤੀ ਲਾਲੀ ਮਜੀਠੀਆ ਆਇਆ ਇੱਥੇ ਕੈਲੀਫੋਰਨੀਆ ਫ੍ਰੀ ਮਾਊਂਟ, ਤੇ ਤੁਹਾਡੇ ਭਵਰਾ ਸਾਹਿਬ ਨੇ ਵੀ ਇੰਟਰਵਿਊ ਲਈ ਸੀ। ਅੱਛਾ ਜੀ। ਤੇ ਉਹ ਪਾਰਟੀ ਲੈਵਲ ਤੋਂ ਉੱਠ ਕੇ ਨਾ ਸਾਰੇ ਕਮਿਊਨਿਟੀ ਦੇ ਲੋਕ ਉੱਥੇ ਆਏ ਸੀਗੇ, ਜਿਸ ਤਰ੍ਹਾਂ ਵਿੱਚ ਇੱਕ ਕਾਲੀ ਟਾਈਪ ਬੰਦੇ ਵੀ ਹੈਗੇ ਸੀ, ਜਿਹੜੇ ਕੋਈ ਅਹੁਦੇਦਾਰ ਵੀ ਹੈਗੇ ਆ। ਅੱਛਾ ਜੀ। ਤੇ ਉਹਨਾਂ ਵੀ ਇਹੋ ਤੁਹਾਡੇ ਵਾਲਾ ਵਿਸ਼ਾ ਲਿਆਂਦਾ ਇਹ ਵੀ ਦਸ, ਅਸੀਂ ਭਾਵੇਂ ਕਾਲੀ ਆ ਤੇ 10 ਸਾਲ ਆਪਣੇ ਕਾਲੀਆਂ ਨੂੰ ਵੀ ਵੇਖ ਲਿਆ ਜੀ, ਤੇ ਉਹਨਾਂ ਤੋਂ ਲੋਕੀ ਇੰਨੇ ਦੁਖੀ ਹੋ ਚੁੱਕੇ ਆ, ਹੋਏ ਤੇ ਕਾਂਗਰਸ ਤੋਂ ਹੀ ਬੜੇ ਸੀ, ਪਰ ਚਲੋ ਤੁਸੀਂ ਹੁਣ ਆਏ ਜੇ, ਕੀ ਤੁਸੀਂ NRI ਵਾਸਤੇ ਮੁੱਦਾ ਕੋਈ ਲਿਆਓਗੇ ਜਿਹਦੇ ਵਾਸਤੇ ਇਹ ਕੋਈ ਸਾਡੀ ਖੁਸ਼ਹਾਲੀ ਫੇਰ ਮੁੜ ਆਵੇ ਜੀ? ਤੇ ਤੁਸੀਂ ਵੇਖੋ ਵੀ ਹਰ ਬੰਦੇ ਦੇ ਜ਼ਬਾਨ ਤੇ ਪਹਿਲਾ ਸਵਾਲ ਇਹ ਆ ਵੀ ਪੰਜਾਬ ਜਾਵਾਂਗੇ ਤੇ ਸਾਨੂੰ ਅਸੀਂ ਉੱਥੋਂ ਪੀੜ ਦੰਗਾ ਪੀੜਦੇ ਆ, ਸਮਝ ਲਓ ਜੀ। ਹਾਂਜੀ, ਕੈਲੀਫੋਰਨੀਆ ਦਾ ਇੱਕ ਬਹੁਤ ਮਸ਼ਹੂਰ ਬੰਦਾ ਆ ਜਸਟੀ ਸਿੰਘ ਜੀ, ਉੱਥੇ ਇੱਥੇ ਉਹਦਾ ਬਹੁਤ ਤਗੜਾ ਕਾਰੋਬਾਰ ਸੀ ਜੀ, ਤੇ ਜਦੋਂ ਬਾਦਲ ਸਾਹਿਬ ਆਉਂਦੇ ਸੀ ਰੋਟੀ ਉਹਨਾਂ ਦੀ ਉਹਦੇ ਹੱਲ ਹੁੰਦੀ ਸੀ, ਤੇ ਅੱਗੇ ਆਪਣੀ ਕਾਰ ਚੋ ਪਾ ਕੇ ਕੱਢਦੇ ਸੀ, ਤੇ ਉਹਨਾਂ ਐਸਾ ਮੋਟੀਵੇਟ ਕੀਤਾ ਇਹਨਾਂ ਵੀ ਜਸਟੀ ਸਿੰਘ ਤੁਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਨੂੰ ਸ਼ਾਇਦ ਬਿਲੋਂਗ ਕਰਦੇ ਸੀ ਉਹ, ਹਾਂਜੀ, ਤੁਸੀਂ ਤੇ ਆਪਣੇ ਹੋਰ NRI ਭਰਾਵਾਂ ਨੂੰ ਤੁਸੀਂ ਲਿਆਓ ਉੱਥੇ ਤੇ ਪੈਸਾ ਲਾਓ ਤੇ ਮੁਨਾਫਾ ਕਮਾਓ ਤੇ ਨਾਲੇ ਪੰਜਾਬ ਖੁਸ਼ਹਾਲ ਹੋਵੇ ਜੀ। ਤੇ ਉਸ ਬੰਦੇ ਨੇ ਦੱਸਦੇ ਇੱਥੋਂ ਜਾ ਕੇ ਹੋਰ ਬੰਦਿਆਂ ਨੂੰ ਨਾਲ ਲੈ ਕੇ ਕੋਈ ਫੈਕਟਰੀਆਂ ਲਾਈਆਂ ਜਾਂ ਕੋਈ ਕੰਪਨੀਆਂ ਖੋਲੀਆਂ, ਜੋ ਵੀ ਉਹਦਾ ਸੰਯੋਗ ਕਰਨਾ ਚਾਹੁੰਦੀ ਸੀ ਸਰਕਾਰ ਜੀ, ਤੇ ਉੱਥੋਂ ਡਿਸਹਾਰਟਡ ਹੋ ਕੇ ਆੜ ਕੇ, ਤੇ ਹੁਣ ਥੋੜਾ ਚਿਰ ਹੋਇਆ ਪਤਾ ਨੀ ਹਾਰਟ ਅਟੈਕ ਨਾਲ ਮਰ ਗਿਆ ਕਿ ਆਤਮ ਹੱਤਿਆ ਕਰ ਗਿਆ, ਇਹ ਹਾਲ ਹੋਇਆ। ਤੇ ਜਦੋਂ ਕੋਈ ਕਰਦੇ ਆ ਨਾ ਗੱਲ ਤੇ ਉਹ ਆਖਦੇ ਜੱਸੀ ਸਾਹਿਬ ਜੱਸੀ ਸਿੰਘ ਵਾਲੀ ਗੱਲ ਵੇਖ ਲਾ, ਪੰਜਾਬ ਜਾ ਕੇ ਪੈਸਾ ਲਾਉਣਾ ਹੀ ਦੇ। ਇਹ ਕੈਲੀਫੋਰਨੀਆ ਦੀ ਬਾਦਸ਼ਾਹ ਦੀ ਗੱਲ ਸੁਣਾ ਰਿਹਾ ਮੈਂ ਤੁਹਾਨੂੰ ਜੀ। ਤੇ ਜਦੋਂ ਇਹ ਲਾਲੀ ਮਜੀਠੀਆ ਆਏ ਤੇ ਫਿਰ ਉਦੋਂ ਲੋਕਾਂ ਨੇ ਇਹਨਾਂ ਨੂੰ ਕੀ ਕਿਹਾ? ਅੱਜ ਰਾਤ ਦੀ ਗੱਲ ਹੈ ਜੀ। ਤੇ ਕੀ ਕਿਹਾ ਉਹਨਾਂ ਨੇ ਵੀ ਅਸੀਂ ਨਹੀਂ ਲਾਉਣਾ ਉੱਥੇ ਪੈਸਾ ਜਿੰਨੇ ਤੱਕ ਹਾਲਾਤ ਨਹੀਂ ਬਿਹਤਰ ਹੁੰਦੇ? ਪੈਸਾ ਤੇ ਲਾਉਣ ਦੀ ਦੂਰ ਦੀ ਗੱਲ, ਉਹ ਆਉਂਦੇ ਵੀ ਨਾ ਸਾਡੀ ਜਿਹੜੀ ਉੱਥੇ ਸਾਡੀ ਜ਼ਿਆਦਾ ਤੇ ਉਹ ਸਕਿਓਰ ਨਹੀਂ ਗੀ, ਸਾਡੇ ਜਾਣ ਤੇ ਪਰਚੇ ਹੋ ਜਾਂਦੇ ਆ, ਸਾਡੇ ਹਰ ਬੰਦੇ ਦੀ ਤੇ ਜ਼ਿਆਦਾਤ ਹੈਗੀ ਆ ਜੀ, ਪਰ ਜੇ ਭਰਾਵਾਂ ਦਾ ਕਿਸੇ ਦਾ ਨਹੀਂ ਇਕੱਲਾ ਘਰ ਆਵੇ ਤੇ ਉਹ ਠੇਕੇ ਦੇ ਗਿਆ ਤੇ ਚਾਚੇ ਤਾਇਆਂ ਜਾਂ ਪਿੰਡ ਵਾਲਿਆਂ ਨੂੰ ਦੇਣੀ ਹੁੰਦੀ, ਉਹਨਾਂ ਨੱਪੀ ਹੁੰਦੀ ਆ। ਰਾਈਟ ਰਾਈਟ ਰਾਈਟ, ਬਿਲਕੁਲ ਠੀਕ ਹੈ। ਭਰਾ ਸਾਹਿਬ ਨੇ ਇੰਟਰਵਿਊ ਲਈ, ਤੁਹਾਡੇ ਆ ਜਾਣੀ ਹੈ ਤੁਹਾਡੇ ਗਲੋਬਲ TV ਤੇ ਵੀ ਸ਼ਾਇਦ ਇੱਕ ਅੱਧੇ ਦਿਨ 'ਚ। ਜ਼ਰੂਰ ਜ਼ਰੂਰ ਮਿਹਰਬਾਨੀ। ਉਹ ਸਾਰੇ ਲੋਕ, ਮਤਲਬ ਮੇਰਾ ਕਹਿਣ ਦਾ ਭਾਵ ਵੀ ਜਿੰਨੇ ਸਾਰੀਆਂ ਪਾਰਟੀਆਂ ਦੇ ਲੋਕ ਇਕੱਠੇ ਹੋਏ ਹੋਏ ਉੱਥੇ, ਤੇ ਉਹ ਸਾਰਿਆਂ ਦਾ ਵਿਚਾਰ ਇਹ ਵੀ ਅਸੀਂ ਬੜੇ ਦੁਖੀ ਹਾਂ ਪੰਜਾਬ ਤੋਂ। ਬਿਲਕੁਲ ਠੀਕ ਹੈ, ਇਹ ਆਮ ਵਿਚਾਰ ਜਿਹੜੇ ਆ ਹੁਣ ਕਲੀਅਰ ਆ ਵੀ ਸਾਰੇ ਕਰੀਬ ਇਹੋ ਹੀ ਫੀਲ ਕਰਦੇ ਆ ਵੀ ਜਿੰਨੇ ਚਿਰ ਤੱਕ ਇੱਥੇ ਸਿਸਟਮ ਦੇ ਵਿੱਚ ਕੋਈ ਬਦਲਾਵ ਨਹੀਂ ਆਉਂਦਾ, ਰਾਜ ਪ੍ਰਬੰਧ ਬਿਹਤਰ ਨਹੀਂ ਹੁੰਦਾ, ਇੱਥੇ ਕੋਈ ਪੈਸਾ ਲਾਉਣ ਦਾ ਫਾਇਦਾ ਨਹੀਂ, ਔਰ ਉਸ ਤੋਂ ਬਾਅਦ ਵੀ ਲੋਕ ਵੇਟ ਕਰਨਗੇ ਕਿ ਹੁਣ ਵਾਕਈ ਸਿਸਟਮ ਸਹੀ ਹੋ ਗਿਆ ਅਤੇ ਹੁਣ ਪੈਸੇ ਲਾਉਣ ਦਾ ਫਾਇਦਾ ਹੈ ਕਿ ਨਹੀਂ ਹੈ। ਦੇਖੋ ਇੱਥੇ ਲੋਕਾਂ ਨੇ, ਕਿਉਂਕਿ ਇੱਥੇ ਬਲੈਕ ਮਨੀ ਆ, ਕਾਲਾ ਧਨ ਆ, ਇੱਥੇ ਕਈ ਵਾਰ ਬਹੁਤ ਜ਼ਿਆਦਾ ਪੈਸਾ ਬਣ ਜਾਂਦਾ, ਜੇ ਤੁਸੀਂ $1,00,000 ਲਾਓ ਤਾਂ ਹੋ ਸਕਦਾ ਵਾ 5 ਸਾਲਾਂ ਦੇ ਵਿੱਚ ਉਹ 5 ਲੱਖ ਬਣ ਜਾਵੇ। ਇਹੋ ਜਿਹੀ ਚੀਜ਼ ਬਾਹਰ ਤਾਂ ਸ਼ਾਇਦ ਨਹੀਂ ਹੁੰਦੀ, ਲੇਕਿਨ ਬਾਹਰ ਫਿਰ ਵੀ ਸਿਸਟਮ ਆ, ਗਰੋਥ ਹੈ, ਭਾਵੇਂ ਸਲੋ ਗਰੋਥ ਹੀ ਆ, ਲੇਕਿਨ ਗਰੋਥ ਜ਼ਰੂਰ ਹੈ। ਦੇਖਦੇ ਹਾਂ ਅਗਲੇ ਸੱਜਣ ਜਿਹੜੇ ਆ ਉਹ ਕੀ ਕਹਿਣਾ ਚਾਹੁੰਦੇ। ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ। ਹਾਂਜੀ ਹਾਂਜੀ, ਮੈਂ ਪੁੱਛਣਾ ਚਾਹੁੰਦਾ ਜੀ। ਕੌਣ ਬੋਲ ਰਹੇ ਜੀ? ਕੌਣ ਬੋਲ ਰਹੇ ਭਾਈ ਸਾਹਿਬ? ਮੈਂ ਹਰਵਿੰਦਰ ਸਿੰਘ ਭੱਟੀ ਬੋਲ ਰਿਹਾ ਜੀ, ਵਰਜੀਨੀਆ ਤੋਂ। ਹਾਂਜੀ ਭੱਟੀ ਸਾਹਿਬ, ਦੱਸੋ ਕੀ ਵਿਚਾਰ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਜੀ? ਆਪਣੇ ਥੋੜਾ TV ਦਾ ਵੋਲਿਊਮ ਹੌਲੀ ਕਰ ਲਓ। ਅੱਛਾ ਜੀ। ਹਾਂਜੀ ਹਾਂਜੀ, TV ਦਾ ਵੋਲਿਊਮ ਹੌਲੀ ਕਰ ਲਓ ਭਾਈ ਸਾਹਿਬ।
ਹਾਂ ਕਰ ਲਿਆ ਜੀ। ਹਾਂਜੀ ਹਾਂਜੀ, ਹੁਣ ਪੱਟੀ ਸਾਹਿਬ ਦੱਸੋ ਕੀ ਕਹਿਣਾ ਵਾ। ਮੈਂ ਇਹ ਕਹਿਣਾ ਚਾਹੁੰਦਾ ਜੀ, ਉੱਥੇ ਕਿਸੇ ਵੀ ਜਿੰਨੀਆਂ ਵੀ ਐਨ ਆਰ ਆਈ ਦੀਆਂ ਜਿੰਨੀਆਂ ਵੀ ਪ੍ਰੋਪਰਟੀਆਂ ਨੱਪੀਆਂ ਜੀ, ਉਹਦੀ ਇਨਕੁਆਇਰੀ ਕਰਾ ਲਓ। ਹਾਂਜੀ, 98% ਜਿਹੜੀਆਂ ਵਾ ਉਹ ਸਿਰਫ ਜਾਂ ਪੁਲਿਸ ਵਾਲਿਆਂ ਨੱਪੀਆਂ ਤੇ ਜਾਂ ਪੋਲੀਟੀਕਲ ਬੰਦਿਆਂ ਨੇ, ਚਾਹੇ ਉਹ ਕਾਂਗਰਸ ਵਾਲਾ ਜੇ ਬੰਦਾ ਵਾ ਚਾਹੇ ਅਕਾਲੀਆਂ ਦਾ ਬੰਦਾ, ਰਾਈਟ, ਦੋਨਾਂ ਪਾਰਟੀਆਂ ਨੇ ਨੱਪੀਆਂ ਜੀ। ਮੈਂ ਸਿਰਫ ਇਹ ਕਹਿਣਾ ਚਾਹੁੰਦਾ। ਪੱਟੀ ਸਾਹਿਬ, ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜੋ ਇੱਥੇ ਜੇ ਐਨ ਆਰ ਆਈ ਨਹੀਂ ਆ ਰਹੇ ਤੇ ਇਹਦੇ ਵਾਸਤੇ ਜਾਂ ਸਿਆਸੀ ਪਾਰਟੀਆਂ, ਸਿਆਸੀ ਲੀਡਰ ਤੇ ਜਾਂ ਪੁਲਿਸ ਜ਼ਿੰਮੇਵਾਰ ਆ, ਔਰ ਇਹਨਾਂ ਲੋਕਾਂ ਨੇ ਲੋਕਾਂ ਨੂੰ ਪੁਲਿਸ ਦੇ ਨੌਕਰ ਹੁੰਦੀ ਹੈ ਜੀ, ਤੇ ਉਹ ਵੀ ਆਪਣਾ ਨਾਲ ਫਿਰ ਫਾਇਦਾ ਲੈਂਦੀ ਹੈ ਨਾਲ। ਸੋ ਜਿਹਨਾਂ ਲੋਕਾਂ ਨੇ ਲੋਕਾਂ ਦੀ ਸਿਕਿਉਰਿਟੀ ਸੇਫਟੀ ਜਿਹਨਾਂ ਨੇ ਦੇਣੀ ਸੀ, ਹਿਫਾਜ਼ਤ ਕਰਨੀ ਸੀ, ਉਹ ਹੀ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਸ ਕਰਕੇ ਇੱਥੇ ਲੋਕ ਇਨਵੈਸਟ ਨਹੀਂ ਕਰਨਾ ਚਾਹੀਦੇ। ਬਿਲਕੁਲ, ਇਨਕੁਆਇਰੀ ਤੇ ਭਾਈ ਸਾਹਿਬ ਤਾਂ ਹੋਊਗੀ ਨਾ, ਜੇ ਇੱਥੇ ਸਿਸਟਮ ਦੇ ਵਿੱਚ ਕੋਈ ਚੇਂਜ ਆਊਗਾ, ਇਹ ਤਾਂ ਮੇਰੇ ਖਿਆਲ ਉਹਦੇ ਵਾਸਤੇ ਆਪਾਂ ਨੂੰ ਵੇਟ ਕਰਨਾ ਪਊਗਾ, ਔਰ ਪਹਿਲਾਂ ਚੇਂਜ ਲਿਆਉਣੀ ਪਊਗੀ ਤੇ ਫਿਰ ਵੇਟ ਕਰਨਾ ਪਊਗਾ ਇਨਕੁਆਇਰੀ ਵਾਸਤੇ। ਦੇਖਦੇ ਹਾਂ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਮੈਂ ਸਮੀਪ ਸਿੰਘ ਬੋਲ ਰਿਹਾ ਡੇਟਨ ਓਹਾਇਓ ਤੋਂ। ਹਾਂਜੀ ਹਾਂਜੀ ਸਮੀਪ ਜੀ, ਐਕਚੁਅਲੀ ਤੁਹਾਨੂੰ ਕਾਫੀ ਜਵਾਬ ਤੇ ਆਲਰੇਡੀ ਮਿਲ ਗਏ ਨੇ ਕਿ ਸਿਸਟਮ ਇਸ ਵੇਲੇ ਇੰਨਾ ਕਰਪਟ ਹੋ ਗਿਆ ਹੋਇਆ ਜੀ। ਐਕਚੁਅਲੀ ਰੀਸੈਂਟਲੀ ਮੈਨੂੰ ਹੁਣੇ, ਮੈਂ ਇੱਕ ਡਾਕਟਰ ਨੇ ਇੱਥੇ ਅਮਰੀਕਾ ਦੇ ਸ਼ਹਿਰ 'ਚ ਬੜੇ ਪਾਪੂਲਰ ਨੇ ਉਹ ਜੀ, ਤੇ ਉਹਨਾਂ ਨੇ ਮੈਨੂੰ ਗੱਲ ਸੁਣਾਈ ਕਿ ਉਹਨਾਂ ਨੇ, ਹਾਲਾਂਕਿ ਉਹ ਕੁਛ ਪੋਲੀਟੀਸ਼ੀਅਨ ਦੇ ਰਿਸ਼ਤੇਦਾਰ ਵੀ ਨੇ, ਉਹਨਾਂ ਨੇ ਫ੍ਰੀ ਜ਼ਮੀਨ ਦੇਣੀ ਸੀ ਸਕੂਲ ਵਾਸਤੇ, ਇਨਵੈਸਟਮੈਂਟ ਦੀ ਗੱਲ ਤੇ ਛੱਡੋ, 3-4 acres ਜ਼ਮੀਨ ਉਹਨਾਂ ਨੇ ਸਕੂਲ ਵਾਸਤੇ ਫ੍ਰੀ ਦੇਣੀ ਸੀ ਜੀ। ਉਹਨਾਂ ਤੇ ਉਹਨਾਂ ਦੀ ਵਾਈਫ ਨੂੰ 4 chakkar ਇੰਡੀਆ ਦੇ ਲਾਣੇ ਪਏ, ਆਪਣੀ ਜ਼ਮੀਨ ਜਿਹੜੀ ਉਹਨਾਂ ਦੀ ਪਿਛਲੀ ਜ਼ਮੀਨ ਸੀ ਜੀ, ਉਹਨੂੰ ਡੋਨੇਟ ਕਰਨ ਦੇ, ਰਾਈਟ ਰਾਈਟ, ਤੇ 4 chakkar ਤੋਂ ਬਾਅਦ ਵੀ ਸੰਧੂ ਸਾਹਿਬ ਗੱਲ ਨਹੀਂ ਬਣੀ, ਤੇ ਹਾਰ ਕੇ ਕਿਸੇ ਨੇ ਕਿਹਾ ਕਿ ਤੁਸੀਂ ਸਾਨੂੰ ਤੇ ਅਸੀਂ ਤੁਹਾਡਾ ਕੰਮ ਕਰਾਉਂਦੇ, ਉਹ ਕਹਿੰਦੇ ਜੇ ਬਾਅਦ 'ਚ ਪਤਾ ਲੱਗਾ ਕਿ ਉਹਨਾਂ ਨੇ 50-60 ਹਜ਼ਾਰ ਰੁਪਏ ਉਹਨਾਂ ਨੂੰ ਦੇ ਕੇ ਕਿਸੇ ਤਰ੍ਹਾਂ ਇਹ ਕੰਮ ਬਾਅਦ 'ਚ ਹੋਇਆ, ਤੇ ਐਟਲੀਸਟ ਉਹਨਾਂ ਨੇ 3-4 acres ਜ਼ਮੀਨ ਡੋਨੇਟ ਕੀਤੀ ਹੈ। ਸੋ ਇੰਨਾ ਜ਼ਿਆਦਾ ਸਿਸਟਮ, ਮੈਂ ਸੁਣ ਕੇ ਹੈਰਾਨ ਰਹਿ ਗਿਆ, ਇੰਨਾ ਜ਼ਿਆਦਾ ਸਿਸਟਮ ਖਰਾਬ ਹੋ ਚੁੱਕਾ ਕਿ ਜੇ ਤੁਸੀਂ ਜ਼ਮੀਨ ਡੋਨੇਟ ਵੀ ਕਰਨੀ ਹੈ ਕੋਈ ਕੰਮ ਲਈ, ਇਨਵੈਸਟਮੈਂਟ ਦੀ ਗੱਲ ਤੇ ਛੱਡ ਦਿਓ, ਉਹਦੇ ਲਈ ਵੀ ਤੁਹਾਨੂੰ ਕਿੰਨੇ ਕਿੰਨੇ ਪੈਸੇ ਜਾਂ ਕਿਸ ਤਰ੍ਹਾਂ ਕੰਮ ਨਹੀਂ ਹੁੰਦਾ, ਕਿੰਨਾ ਟਾਈਮ ਲੱਗਦਾ, ਚੱਕਰ ਲਾਉਣੇ ਪੈਂਦੇ ਆ। ਬਿਲਕੁਲ ਐਗਰੀ ਕਰਦਾ ਸਮੀਪ ਸਿੰਘ ਜੀ। ਡਾਕਟਰ ਚਰਨਜੀਤ ਗੁਮਟਾਲਾ ਵਾਪਸ ਚਲੇ ਗਏ ਕਿ ਹਾਲੇ ਇੱਥੇ ਹੀ ਨੇ? ਹਾਂਜੀ, ਉਹ ਅੰਮ੍ਰਿਤਸਰ ਨੇ ਜੀ, ਉਹ ਮਹੀਨਾ ਹੋ ਗਿਆ, ਤੇ ਉਹ ਕੋਸ਼ਿਸ਼ ਕਰਦੇ ਨੇ। ਐਕਚੁਅਲੀ ਸੰਧੂ ਸਾਹਿਬ, ਤੁਹਾਡਾ ਪ੍ਰੋਗਰਾਮ ਇੰਟਰਨੈਟ ਤੇ ਦੇਖਣ ਲਈ ਉਹ ਮੈਨੂੰ ਦੱਸ ਰਹੇ ਸੀ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਕਿ ਉਹ ਜਿਹੜੀ ਫੀਡ ਹੈ ਨਾ ਉਹ ਕੰਟੀਨਿਊਸ ਨਹੀਂ ਆਉਂਦੀ। ਓਕੇ ਓਕੇ, ਤੇ ਪਰ ਇਹ ਦੱਸੋ ਮੈਨੂੰ ਕਿ ਤੁਸੀਂ ਹਾਲੇ ਵੀ ਇੱਥੇ ਇਨਵੈਸਟ ਕਰਨਾ ਚਾਹੁੰਦੇ ਜੇ, ਪਰਿਵਾਰ ਜਿਹੜਾ ਵਾ, ਕਿਉਂਕਿ ਕਾਫੀ ਤੁਸੀਂ ਇੰਡੀਆ 'ਚ ਆਉਂਦੇ ਜੇ? ਹਾਂਜੀ, ਮੈਂ ਤੇ ਹਰ ਸਾਲ ਆਉਂਦਾ ਜੀ, ਪਰ ਮੇਰੇ ਕੋਲ ਐਕਚੁਅਲੀ ਸਾਡੇ ਕੋਲ ਕੋਈ ਜ਼ਿਆਦਾ ਜ਼ਮੀਨ ਜਾਂ ਇਨਵੈਸਟਮੈਂਟ ਨਹੀਂ ਹੈਗੀ, ਪਰ ਮੈਂ ਆਪਣੀ ਤੁਹਾਨੂੰ ਐਕਸਪੀਰੀਅੰਸ ਦੱਸ ਦਿੰਦਾ ਕਿ ਮੈਂ ਇੱਥੇ ਇੰਜੀਨੀਅਰਿੰਗ ਕੀਤੀ ਅਤੇ ਮੇਰਾ ਇਹ ਮੂਡ ਸੀ ਕਿ ਮੈਂ ਪੰਜਾਬ 'ਚ ਵਾਪਸ ਜਾਵਾਂ ਜੀ, ਪਰ ਪੰਜਾਬ 'ਚ ਮੈਂ ਵਾਪਸ ਕਿਉਂ ਨਹੀਂ ਆਵਾਂਗਾ, ਕਿਉਂਕਿ ਮੇਰੇ ਕੋਲ ਸਿਰਫ ਇੱਕੋ ਹੱਲ ਆ ਕਿ ਮੈਂ ਇੰਜੀਨੀਅਰ ਐਜ਼ ਅ ਇੰਜੀਨੀਅਰ ਪੰਜਾਬ 'ਚ ਟੀਚਿੰਗ ਕਰ ਸਕਦਾ, ਹੋਰ ਵੀ ਪੰਜਾਬ 'ਚ ਕੋਈ ਇਨਵੈਸਟਮੈਂਟ ਹੋਈ ਨਹੀਂ ਕਿਸੇ ਸੋਫਟਵੇਅਰ ਵਾਲੇ ਪਾਸੇ ਜਾਂ ਕਿਸੇ ਪਾਸੇ, ਅਤੇ ਜੇ ਮੈਂ ਬੰਗਲੌਰ ਹੀ ਜਾਣਾ ਉਹਦੀ ਬਜਾਏ ਮੈਂ ਅਮਰੀਕਾ ਰਹਾਂ ਜਿਹੜਾ ਸਿਸਟਮ ਥੋੜ੍ਹਾ ਜਿੰਨੇ ਚਿਰ ਤੱਕ ਇੱਥੇ ਕੋਈ ਇੰਡਸਟਰੀ ਨਹੀਂ ਆਊਗੀ, ਇੱਥੇ ਸਕਿੱਲਸ ਦੇ ਜੋਬਸ ਨਹੀਂ ਹੋਣਗੀਆਂ, ਜਿੱਥੇ ਸਕਿੱਲ ਓਰੀਐਂਟਡ ਜੋਬਸ ਨਹੀਂ ਹੋਣਗੀਆਂ, ਉਨੇ ਚਿਰ ਤੱਕ ਇੱਥੇ ਆਉਣ ਦਾ ਫਾਇਦਾ ਕੋਈ ਨਹੀਂ। ਔਰ ਇਹ ਵੀ ਇੱਕ ਰੀਜ਼ਨ ਆ ਵੀ ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਇੱਥੇ ਨਹੀਂ ਆਉਣਾ ਚਾਹੁੰਦੇ। ਜਿਹੜੀ ਤੁਸੀਂ ਗੱਲ ਕਹੀ ਆ ਕਿ ਕਈ ਵਾਰ ਆਪਣੀ ਜ਼ਮੀਨ ਡੋਨੇਟ ਕਰਨ ਵਾਸਤੇ ਵੀ ਕਈ ਚੱਕਰ ਲਾਉਣੇ ਪੈਂਦੇ, ਮੈਨੂੰ ਯਾਦ ਆ ਬਲਦੇਵ ਸਿੰਘ ਜਿਹੜੇ ਇੱਥੇ ਡੈਪਟੀ ਸਪੀਕਰ ਹੁੰਦੇ ਸੀ ਕਿਸੇ ਵੇਲੇ, ਹੁਣ ਵਾਸ਼ਿੰਗਟਨ ਡੀ ਸੀ ਦੇ ਨੇੜੇ ਰਹਿੰਦੇ ਆ, ਉਹ ਮੈਨੂੰ ਯਾਦ ਆ ਉਹਨਾਂ ਨੇ ਕੋਈ ਜ਼ਮੀਨ ਇੱਥੇ ਦਿੱਤੀ ਸੀਗੀ ਚੰਡੀਗੜ੍ਹ ਦੇ ਨੇੜੇ ਹੀ, ਆਪਣੀ ਜ਼ਮੀਨ ਉੱਥੇ ਸਕੂਲ ਬਣਾਇਆ ਸੀ, ਔਰ ਉਹ ਸਕੂਲ ਦੀ ਬਿਹਤਰੀ ਵਾਸਤੇ ਉਹ ਕਈ ਵਾਰ ਆਉਂਦੇ ਰਹੇ ਇੱਥੇ, ਔਰ ਅਖੀਰ ਉਹ ਹੁਣ ਮੇਰੇ ਖਿਆਲ ਖੇੜਾ ਛੱਡ ਕੇ ਹੁਣ ਬਹੁਤ ਘੱਟ ਇੱਥੇ ਆਉਂਦੇ ਆ। ਸੋ ਇਹੋ ਜਿਹੇ ਐਕਸਪੀਰੀਅੰਸਿਸ ਬਹੁਤ ਲੋਕਾਂ ਦੇ ਆ, ਔਰ ਇਸੇ ਕਰਕੇ ਲੋਕ ਜਿਹੜੇ ਆ ਹੌਲੀ ਹੌਲੀ ਆਪਣਾ ਇੱਥੋਂ ਨਾਤਾ ਜਿਹੜਾ ਨਾਤਾ ਨਹੀਂ ਤੋੜ ਰਹੇ ਅਤੇ ਇਨਵੈਸਟ ਨਹੀਂ ਡੈਫੀਨੇਟਲੀ ਕਰ ਰਹੇ। ਇੱਕ ਹੋਰ ਕਾਲ ਲੈ ਕੇ ਫਿਰ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਅਵਤਾਰ ਸਿੰਘ ਛੀਨਾ ਦਲੇਨੋ ਤੋਂ। ਹਾਂਜੀ ਅਵਤਾਰ ਸਿੰਘ ਜੀ, ਕੀ ਵਿਚਾਰ ਤੁਹਾਡਾ ਇਸ ਮਸਲੇ 'ਤੇ? ਸਾਹਿਬ ਬਹਾਦਰ, ਸਾਡੀਆਂ ਜੱਦੀ ਪ੍ਰੋਪਰਟੀਆਂ ਤਾਂ ਉੱਥੇ ਸੇਫ ਨਹੀਂ ਗੀਆਂ ਜੀ, ਇਨਵੈਸਟਮੈਂਟ ਤਾਂ ਬੜੀ ਦੂਰ ਦੀ ਗੱਲ ਹੈ ਜੀ। ਦੂਸਰੀ ਗੱਲ, ਜੇ ਕੋਈ ਵਾਅਦਾ ਕਰਕੇ ਅਕਾਲੀ ਉੱਥੇ ਕਰਵਾ ਲੈਣਗੇ ਇਨਵੈਸਟਮੈਂਟ ਤਾਂ ਕਾਂਗਰਸ 5 ਸਾਲਾਂ ਨੂੰ ਕਾਂਗਰਸ ਆਈ ਉਹਨਾਂ ਨੇ ਦੱਬ ਲੈਣੀ ਆ, ਤੇ ਜਿਹੜੀ ਤੁਸੀਂ ਆਪ ਦੀ ਗੱਲ ਕਰਦੇ ਹੋ ਉਹ ਤੋਂ ਤਾਂ ਮੈਨੂੰ ਬਹੁਤ ਹੀ ਮਤਲਬ ਡਰ ਲੱਗਦਾ ਵੀ ਆਪ ਅੱਗੇ ਆ ਵੀ ਜਾਵੇ ਤਾਂ ਉਹਨਾਂ ਨੂੰ ਕਾਂਗਰਸ ਤੇ ਆਪਣੇ ਅਕਾਲੀਆਂ ਦੇ ਸੈਲੀ ਇੰਨੇ ਤਕੜੇ ਆ ਵੀ ਉਹਨਾਂ ਨੂੰ ਉਹਨਾਂ ਨੇ ਕੰਮ ਹੀ ਨਹੀਂ ਕਰਨ ਦੇਣਾ, ਦੇਖ ਲਿਓ। ਓਕੇ ਓਕੇ ਓਕੇ, ਸੋ ਦੋ ਗੱਲਾਂ ਅਵਤਾਰ ਸਿੰਘ ਨੇ ਬਹੁਤ ਵੈਲਿਡ ਕੀਤੀਆਂ। ਇੱਕ ਤਾਂ ਕੰਟੀਨਿਊਟੀ ਚਾਹੀਦੀ ਹੈ ਵੀ ਜੇ ਇੱਕ ਸਰਕਾਰ ਦੀਆਂ ਕੋਈ ਪੋਲਿਸੀਜ਼ ਆ ਤਾਂ ਦੂਜੀ ਸਰਕਾਰ ਉਹ ਪੋਲਿਸੀਜ਼ ਰਿਵਰਸ ਨਾ ਕਰੇ, ਉਹਨਾਂ ਨੂੰ ਅੱਗੇ ਲੈ ਕੇ ਜਾਵੇ, ਐਟਲੀਸਟ ਕੁਝ ਪੋਲਿਸੀ ਜਿਹੜੀਆਂ ਵਾ ਉਹਨਾਂ 'ਚ
ਕਿਉਂਕਿ ਕਾਂਗਰਸ ਅਤੇ ਅਕਾਲੀ ਦਲ ਦੇ ਸੈੱਲ ਇੰਨੇ ਸਟਰੋਂਗ ਆ, ਉਹ ਸ਼ਾਇਦ ਉਹਨਾਂ ਨੂੰ ਨਾ ਚੱਲਣ ਦੇਵੇ, ਔਰ ਸ਼ਾਇਦ ਉਹਨਾਂ ਦਾ ਮਾਇੰਡ ਦੇ ਵਿੱਚ ਦਿੱਲੀ 'ਚ ਜੋ ਹੋ ਰਿਹਾ ਵਾ ਉਹ ਹੋ ਸਕਦਾ ਕਿ ਦਿੱਲੀ ਦੇ ਵਿੱਚ ਸਰਕਾਰ, ਕੇਜਰੀਵਾਲ ਦੀ ਸਰਕਾਰ ਬਹੁਤ ਚੰਗੇ ਕੰਮ ਕਰਨਾ ਚਾਹੁੰਦੀ ਆ, ਲੇਕਿਨ ਉਹਨਾਂ ਨੂੰ ਕੰਮ ਕਰਨ ਦਿੱਤੇ ਨਹੀਂ ਜਾ ਰਹੇ। ਸੋ ਸ਼ਾਇਦ ਇਹੋ ਹੀ ਹਾਲਤ ਹੈ, ਉਹਨਾਂ ਨੂੰ ਡਰ ਆ ਕਿ ਪੰਜਾਬ ਦੇ ਵਿੱਚ ਵੀ ਜਿੱਥੇ ਵੀ ਆਮ ਆਦਮੀ ਪਾਰਟੀ ਦੀ ਰਾਜਾਂ ਦੇ ਵਿੱਚ ਜੇ ਕਿਤੇ ਸਰਕਾਰ ਬਣੂਗੀ ਤਾਂ ਉੱਥੇ ਵੀ ਇਹੋ ਜਿਹੀਆਂ ਦਿੱਕਤਾਂ ਉਹਨਾਂ ਨੂੰ ਆ ਸਕਦੀਆਂ। ਸੋ ਹੁਣ ਤੱਕ ਜਿੰਨੇ ਵਿਚਾਰ ਆਏ ਆ ਸਾਰੇ ਲੋਕਾਂ ਨੇ ਬਹੁਤ ਚੰਗੇ ਪੁਆਇੰਟਸ, ਨਵੇਂ ਪੁਆਇੰਟਸ ਵੀ ਦਿੱਤੇ ਆ ਵੀ ਇੱਥੇ ਇਸ ਵੇਲੇ ਕੀ ਪ੍ਰੋਬਲਮਸ ਆ, ਕਿਉਂ ਇੱਥੇ ਐਨ ਆਰ ਆਈਜ਼ ਇਨਵੈਸਟਮੈਂਟ ਨਹੀਂ ਕਰਨਾ ਚਾਹੁੰਦੇ। ਇਹ ਮਸਲਾ ਆਪਾਂ ਇਸੇ ਤਰ੍ਹਾਂ ਹੀ ਵਿਚਾਰਾਂਗੇ। ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਮੈਂ ਜਲਦ ਵਾਪਸ ਆ ਰਿਹਾ, ਜਦੋਂ ਆਪਾਂ ਇਹ ਮਸਲਾ ਕਿ ਪੰਜਾਬੀ ਐਨ ਆਰ ਆਈਜ਼ ਇੱਥੇ ਇਨਵੈਸਟ ਕਿਉਂ ਨਹੀਂ ਕਰਨਾ ਚਾਹੁੰਦੇ, ਬ੍ਰੇਕ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਹੀ ਗੱਲਬਾਤ ਜਾਰੀ ਰੱਖਾਂਗੇ। ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਐਕਸਕਿਊਜ਼ ਮੀ, ਅਸੀਂ ਗੱਲ ਕਰ ਰਹੇ ਹਾਂ ਐਨ ਆਰ ਆਈਜ਼ ਪੰਜਾਬ ਦੇ ਵਿੱਚ ਇਨਵੈਸਟ ਕਿਉਂ ਨਹੀਂ ਕਰਦੇ। ਇਸ ਮਸਲੇ 'ਤੇ ਸਾਨੂੰ ਇੱਕ ਈਮੇਲ, ਇਸੇ ਇਸ਼ੂ ਦੇ ਉੱਤੇ ਇੱਕ ਬਹੁਤ ਇੰਟਰਸਟਿੰਗ ਈਮੇਲ ਆਈ ਆ। ਇਹ ਈਮੇਲ ਆਈ ਆ ਸਿੰਦਰ ਸਿੱਧੂ ਹੋਣਾ ਤੋਂ। ਸਿੰਦਰ ਸਿੱਧੂ ਹੋਣਾ ਨੇ ਕਿਹਾ ਹੈ ਕਿ ਪੰਜਾਬ 'ਚੋਂ ਲੋਕਾਂ ਦੇ ਬਾਹਰ ਜਾਣ ਦੇ ਅਤੇ ਵਾਪਸ ਨਿਵੇਸ਼ ਨਾ ਕਰਨ ਦੇ ਕਈ ਕਾਰਨ ਨੇ। ਪਹਿਲੋਂ ਉਹਨਾਂ ਦਾ ਕਹਿਣਾ ਵਾ ਵੀ ਪਹਿਲਾਂ ਵੀ ਪੰਜਾਬੀ ਜਿਹੜੇ ਆ ਉਹ ਬਾਹਰ ਜਾਂਦੇ ਸੀ, ਅਮੈਰੀਕਾ ਵੀ ਜਾਂਦੇ ਸੀ, ਸਿੰਗਾਪੁਰ ਵੱਲ ਕਾਫੀ ਪੰਜਾਬੀ ਜਿਹੜੇ ਆ ਅੰਗਰੇਜ਼ਾਂ ਵੇਲੇ ਵੀ ਜਾਂਦੇ ਸੀ, ਪਰ 1947 ਅਤੇ ਫਿਰ 1980 ਦੇ ਦਹਾਕੇ ਤੋਂ ਬਾਅਦ ਜੋ ਉਹਨਾਂ ਦਾ ਖਿਆਲ ਹੈ ਕਿ ਕਾਂਗਰਸ ਪਾਰਟੀ ਦੌਰਾਨ ਭਾਰਤ ਵਿੱਚ ਹੋਇਆ, ਉਹਨੇ ਪੰਜਾਬੀਆਂ ਨੂੰ ਮਾਈਗ੍ਰੇਟ ਕਰਨ ਵਾਸਤੇ, ਬਾਹਰ ਜਾਣ ਵਾਸਤੇ, ਔਰ ਇੱਕ ਡਿਫਰੈਂਟ ਮਾਈਗ੍ਰੇਸ਼ਨ ਹੋ ਗਈ, ਮਜਬੂਰ ਕਰ ਦਿੱਤਾ। ਪਹਿਲਾਂ ਮਾਈਗ੍ਰੇਟ ਕਰਕੇ ਲੋਕ ਵਾਪਸ ਵੀ ਆਉਂਦੇ ਸੀ, ਲੇਕਿਨ ਹੁਣ ਇੱਕ ਡਿਫਰੈਂਟ ਕਾਈਂਡ ਆਫ ਮਾਈਗ੍ਰੇਸ਼ਨ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਕਈ ਵਾਪਸ ਆਉਣਾ ਚਾਹੁੰਦੇ ਨੇ ਪਰ ਉਹਨਾਂ ਦੇ ਵੀਜ਼ਾ ਸਟੇਟਸ ਕਰਕੇ ਇਹ ਸ਼ਾਇਦ ਸੰਭਵ ਨਹੀਂ ਹੈ। ਬਾਕੀ ਸਿੰਦਰ ਸਿੱਧੂ ਹੋਣਾ ਦਾ ਕਹਿਣਾ ਕਿ ਭ੍ਰਿਸ਼ਟਾਚਾਰ ਤੋਂ ਲੋਕ ਬਹੁਤ ਡਰਦੇ ਆ ਇੱਥੇ, ਕਿਉਂਕਿ ਬਾਹਰ ਇਹ ਸਿਸਟਮ ਬਣੇ ਆ, ਉੱਥੇ ਇਹੋ ਜਿਹੀ ਕਰਪਸ਼ਨ ਹੈ ਨਹੀਂ ਗੀ ਜਿਹੜੀ ਰੋਜ਼ਮਰਾ ਜ਼ਿੰਦਗੀ ਦੀ ਕਰਪਸ਼ਨ ਹੈ, ਵੱਡੇ ਪੱਧਰ 'ਤੇ ਸ਼ਾਇਦ ਹੋ ਸਕਦੀ ਆ। ਸੋ ਇੱਥੋਂ ਇਹਦੇ ਕਰਕੇ ਲੋਕ ਬਹੁਤ ਕਰਪਸ਼ਨ ਤੋਂ ਬਹੁਤ ਡਰੇ ਨੇ। ਪਿੰਡਾਂ ਦੇ ਹਾਲਾਤ ਵੇਖ ਕੇ ਤਾਂ ਉੱਥੋਂ ਦੇ ਲੋਕ ਬਿਲਕੁਲ ਹੀ ਵਾਪਸ ਨਹੀਂ ਆਉਣਾ ਚਾਹੁੰਦੇ। ਸ਼ਾਇਦ ਸਰਕਾਰਾਂ ਵੀ, ਭਾਵੇਂ ਉਹ ਸੈਂਟਰ ਦੀਆਂ ਸਰਕਾਰਾਂ ਹੋਣ ਜਾਂ ਰਾਜਾਂ ਦੀਆਂ ਸਰਕਾਰਾਂ ਹੋਣ, ਉਹ ਵੀ ਇਸੇ 'ਚ ਹੀ ਖੁਸ਼ ਆ ਵੀ ਇਹ ਬਾਹਰ ਜਿਹੜੇ ਚਲੇ ਗਏ ਲੋਕ ਇੱਥੇ ਵਾਪਸ ਨਾ ਆਉਣ। ਹਾਂ, ਪੈਸਾ ਜ਼ਰੂਰ ਲਾ ਦੇਣ ਪਰ ਪੈਸਾ ਲਾ ਕੇ ਫਿਰ ਭੁੱਲ ਜਾਣ, ਇਹੋ ਹੀ ਇਹ ਸਰਕਾਰਾਂ ਜਿਹੜੀਆਂ ਵਾ ਚਾਹੁੰਦੀਆਂ। ਦੇਖਦੇ ਹਾਂ ਜਿਹੜੇ ਸੱਜਣ ਸਾਡੇ ਨਾਲ ਜੁੜੇ ਆ ਉਹਨਾਂ ਦੇ ਕੀ ਵਿਚਾਰ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸੁਖਬੀਰ ਇਤਵਾਲ ਬੋਲ ਰਿਹਾ। ਹਾਂਜੀ ਸੁਖਬੀਰ ਜੀ, ਦੱਸੋ ਕੀ ਵਿਚਾਰ ਹੈ ਤੁਹਾਡਾ? ਅੱਜ ਦੇ ਦੋ ਮੁੱਦੇ, ਇੱਕ ਤਾਂ ਐਫ ਡੀ ਆਈ ਤੇ ਦੂਜਾ ਬ੍ਰੇਨ ਡਰੇਨ ਦਾ। ਹਾਂਜੀ, ਪਹਿਲਾਂ ਐਫ ਡੀ ਆਈ ਦੀ ਗੱਲ ਕਰਦੇ ਹੈਗੇ ਆ ਜੀ। ਜੇ ਆਪਾਂ ਛਤਵਾਲ ਨੂੰ ਪੰਜਾਬੀ ਮੰਨ ਲਈਏ ਜੀ, ਤਾਂ ਉਹ ਆ ਬੰਦਾ ਜਿਹਨੇ ਇੰਡੀਆ ਵਿੱਚ ਕਾਫੀ ਇਨਵੈਸਟਮੈਂਟ ਕੀਤੀ ਹੈਗੀ ਆ, ਕਰ ਰਿਹਾ ਹੈਗਾ ਆ, ਪਰ ਉਹ ਪੰਜਾਬ ਵਿੱਚ ਕਿੰਨੇ ਕੁ ਕੀਤੀ ਆ ਉਹ ਤੁਹਾਨੂੰ ਪਤਾ, ਤੇ ਉਹਦਾ ਕਾਰਨ ਕੀ ਆ ਉਹ ਨਹੀਂ ਪਤਾ ਜੀ। ਦੂਜਾ ਕੇਸ ਹੈਗਾ ਆ ਕਿ ਦਸ ਕੁ ਸਾਲ ਪਹਿਲਾਂ ਟੋਰੋਂਟੋ ਤੋਂ ਇੱਕ ਪਾਰਟੀ ਗਈ ਸੀ ਮੁੱਲਾਂਪੁਰ, ਜਿਹਨੂੰ ਨਵਾਂ ਚੰਡੀਗੜ੍ਹ 'ਚ ਇਨਕਲੂਡ ਕਰਦੇ ਆ, ਉੱਥੇ ਇਨਵੈਸਟਮੈਂਟ ਕਰਨਾ ਚਾਹੁੰਦੇ ਸੀ ਕੋਲੋਨਾਈਜੇਸ਼ਨ ਦੇ, ਪਰ ਉਹਨਾਂ ਦਾ ਅਨੈਲਿਸਿਸ ਸੀਗਾ ਕਿ ਡੀ ਐਲ ਐਫ ਵਰਗੀਆਂ ਕੰਪਨੀਆਂ ਦੇ ਨਾਲ ਕੰਪੀਟ ਕਰਨਾ ਇੰਪੋਸੀਬਲ ਆ, ਕਿਉਂਕਿ ਡੀ ਐਲ ਐਫ ਦੇ ਵਿੱਚ ਜਿਹੜਾ ਹੈਗਾ ਆ ਇੰਡੀਆ ਦਾ ਜਿਹੜਾ ਕਾਲਾ ਧਨ ਆ ਉਹਦਾ ਵੀ ਜਿਹੜਾ ਹੈਗਾ ਰੂਪ ਦੇ ਵਿੱਚ ਹੈਗਾ ਆ, ਉਹ ਭਾਵੇਂ ਕਿਸੇ ਵੀ ਪਾਰਟੀ ਦਾ ਹੋਏ। ਤੀਜੀ ਗੱਲ ਮੈਂ ਕਹਿੰਦਾ ਹੈਗਾ ਕਿ ਅੱਜ ਤੋਂ 30 ਸਾਲ ਪਹਿਲਾਂ ਇੱਕ ਪੰਜਾਬੀ ਸੀਗਾ ਸਿੱਧੂ, ਜਿਹੜਾ ਉੱਥੇ ਇੰਡੀਆ 'ਚ ਪੜ੍ਹ ਕੇ ਫਿਰ ਇੰਡੀਆ 'ਚ ਐਡਮਿਸ਼ਨ ਨਹੀਂ ਮਿਲੀ ਇੰਜੀਨੀਅਰਿੰਗ ਕਾਲਜ 'ਚ, ਇੱਥੋਂ ਆ ਕੇ ਕੀਤੀ ਇੰਜੀਨੀਅਰਿੰਗ ਕੀਤੀ, ਫਿਰ ਬੜਾ ਚੰਗਾ ਕੰਮ ਕੀਤਾ ਏਅਰ ਕੰਡੀਸ਼ਨਿੰਗ ਦੇ ਵਿੱਚ, ਜਦੋਂ ਏਅਰ ਕੰਡੀਸ਼ਨਿੰਗ ਦਾ ਇੰਡੀਆ ਵਿੱਚ ਬਹੁਤ ਘੱਟ ਕੰਮ ਹੁੰਦਾ ਸੀ, ਤੇ ਉਹਨੇ ਜਾ ਕੇ ਇੰਡੀਆ ਦੇ ਵਿੱਚ ਏਅਰ ਕੰਡੀਸ਼ਨਿੰਗ ਦੀ ਫੈਕਟਰੀ ਲਾਈ, ਤੇ ਫੈਕਟਰੀ ਉਹ ਲਾਈ ਉਹਨੇ ਫਰੀਦਾਬਾਦ ਦੇ ਵਿੱਚ, ਤੇ ਉਹਦਾ ਨਾਂ ਸਿੱਧੂ ਸੀਗਾ, ਪਰ ਉਹ ਕੰਪਨੀ ਦਾ ਨਾਂ ਸਿੱਧਵਾਲ, ਕਿਉਂਕਿ ਉਹਦੇ ਮਾਮਾ ਜੀ ਗਰੇਵਾਲ ਸੀਗੇ ਤਾਂ ਉਹਨਾਂ ਦਾ ਵਿੱਚ ਪਾਰਟਨਰਸ਼ਿਪ ਸੀਗਾ। ਇਹ ਤਾਂ ਹੈ ਐਫ ਡੀ ਆਈ ਦੇ ਬਾਰੇ। ਦੂਜਾ ਹੈਗਾ ਕਿ ਜੇ ਬ੍ਰੇਨ ਡਰੇਨ ਦੀ ਗੱਲ ਕਰਨੀ ਸੀ ਕਰਾਂ। ਓਕੇ ਓਕੇ, ਬਹੁਤ ਮਿਹਰਬਾਨੀ ਸੁਖਬੀਰ ਜੀ, ਬਹੁਤ ਮਿਹਰਬਾਨੀ ਸੁਖਬੀਰ ਜੀ, ਬੜੇ ਤੁਸੀਂ ਆ ਬੈਕਗਰਾਊਂਡ ਦਿੱਤਾ ਵਾ ਵੀ ਇੱਥੋਂ ਪੰਜਾਬੀ ਜਿਹੜੇ ਆ ਉਹ ਕਿਉਂ ਇਨਵੈਸਟਮੈਂਟ ਇੱਥੇ ਨਹੀਂ ਕਰਨਾ ਚਾਹੁੰਦੇ। ਦੇਖਦੇ ਹਾਂ ਅਗਲੇ ਸਾਡੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ, ਹੈਲੋ, ਹਾਂਜੀ ਹਾਂਜੀ ਭਾਜੀ, ਮੈਂ ਇੱਥੋਂ ਨਿਊਯਾਰਕ ਤੋਂ ਬੋਲਦੀ ਹਾਂ, ਸੁਨੀਤਾ। ਨਿਊਯਾਰਕ ਤੋਂ ਕੌਣ ਬੋਲ ਰਹੇ ਜੀ? ਨਿਊਯਾਰਕ ਤੋਂ ਸੁਨੀਤਾ ਬੋਲਦੀ ਹਾਂ। ਹਾਂਜੀ ਸੁਨੀਤਾ ਜੀ, ਦੱਸੋ ਕੀ ਵਿਚਾਰ ਹੈ ਤੁਹਾਡਾ, ਪੰਜਾਬੀ ਐਨ ਆਰ ਆਈ ਇੱਥੇ ਇਨਵੈਸਟ ਕਿਉਂ ਨਹੀਂ ਕਰ ਰਹੇ ਪੰਜਾਬ 'ਚ? ਭਾਜੀ ਸਾਡਾ ਆਪਣਾ ਹੀ ਤਜਰਬਾ ਹੈ ਕਿ ਸਾਡੀ ਇੱਥੇ ਨਾ ਮਤਲਬ 2 ਕਿੱਲੇ ਜ਼ਮੀਨ ਜੱਦੀ ਪਈ ਹੋਈ ਹੈਗੀ ਇੱਥੇ ਪਿੰਡ ਜਲਾਲਾਬਾਦ 'ਚ। ਜਲਾਲਾਬਾਦ ਫਾਜ਼ਿਲਕਾ ਕੋਲ? ਨਹੀਂ ਜੀ, ਜਿਹੜਾ ਅੰਮ੍ਰਿਤਸਰ ਦੇ ਰਸਤੇ 'ਚ ਰਹੀਏ। ਹਾਂਜੀ ਹਾਂਜੀ ਹਾਂਜੀ, ਰਹੀਏ ਕੋਲ। ਹਾਂਜੀ
ਜੀ ਭਾਜੀ, ਅਸੀਂ ਮਤਲਬ ਕਿ ਵੀ ਹਾਈ ਕੋਰਟ ਤੋਂ, ਸੈਸ਼ਨ ਤੋਂ, ਲੋਅ ਤੋਂ ਸਾਰਾ ਮਤਲਬ ਕੇਸ ਸਾਡੇ ਹੱਕ ਵਿੱਚ ਹੋ ਗਿਆ। ਉਦੋਂ ਬਾਅਦ ਫਿਰ ਜਿਹੜਾ ਹੁਣ ਇਹਨਾਂ ਨੇ ਮਤਲਬ ਕਿ NRI ਉਹ ਚਲਾਈ ਹੈਗੀ ਹੈ ਨਾ ਕਿ ਇਹ ਕਰੋ ਤੁਸੀਂ ਈਮੇਲ ਵਗੈਰਾ ਕਰੋ, ਸੁਖਬੀਰ ਬਾਦਲ ਸਾਹਿਬ ਹੁਣਾਂ ਨੇ ਹੈਲਪਲਾਈਨ ਚਲਾਈ ਹੈ। ਹਾਂਜੀ, ਈਮੇਲ ਜਿਹੜੀ ਸੀਗੀ ਨਾ ਉਹ ਅਸੀਂ ਮਤਲਬ ਕਿ ਕੀਤੀ ਤੇ ਉਹਦੇ ਨਾਲ ਸਾਨੂੰ ਵੈਸੇ ਮਤਲਬ ਕਿ ਇਹ ਹੈ ਕਿ ਵੀ ਕਬਜ਼ਾ ਤਾਂ ਮਿਲ ਗਿਆ ਇਹਦਾ। ਓਕੇ, ਹਾਂਜੀ, ਤੇ 8 ਅਗਸਤ ਨੂੰ ਸਾਨੂੰ ਕਬਜ਼ਾ, ਸਾਲ ਹੋ ਗਿਆ ਮਿਲੇ ਨੂੰ ਏਦਾਂ, ਤੇ ਉਦੋਂ ਬਾਅਦ ਉਹ ਸਾਡੇ ਮਤਲਬ ਕਿ ਫਸਲ ਫੇਰ ਬੀਜ ਲੈਂਦਾ ਫੇਰ ਕੱਟ ਲੈਂਦਾ ਏਦਾਂ। ਜਿਨ੍ਹਾਂ ਨੇ ਕਬਜ਼ਾ ਕੀਤਾ ਸੀ ਉਹ ਫੇਰ ਫਸਲ ਬੀਜ ਕੇ ਤੇ ਕੱਟ ਲੈਂਦੇ ਆ ਅਸੀਂ ਉਹਦੀ ਮਤਲਬ ਕਿ ਫਿਰ FRI ਦਰਜ ਕਰਾਈ ਤੇ FRI ਦਰਜ ਕਰਾ ਕੇ ਤਾਂ ਉਹ ਪੁਲਿਸ ਵਾਲੇ ਉਹਨਾਂ ਦੇ ਨਾਲ ਮਿਲ ਗਿਲ ਕੇ ਉਹ ਮਤਲਬ ਕਿ ਉਹਨਾਂ ਨੇ 379 ਵਿੱਚ ਉਡਾ ਦਿੱਤੀ ਤੇ ਉਡਾ ਕੇ ਤਾਂ ਹੁਣ ਉਹ ਮਤਲਬ ਕਿ ਵੀ ਦੁਬਾਰਾ ਉਹ ਅਸੀਂ ਜੀ ਏਦਾਂ ਕੀਤੀ ਆ, ਅਸੀਂ ਜੀ ਉੱਦਾਂ ਕੀਤੀ ਆ, ਉੱਥੇ ਜਾਂਦੇ ਆ ਪਤਾ ਨਹੀਂ ਉਹਦੇ ਨਾਲ ਕੀ ਕਰਦੇ ਆ ਕੀ ਨਹੀਂ ਕਰਦੇ, ਤੇ ਜਿਹੜਾ ਸਾਡੀ ਟੇਕ ਕੇਅਰ ਕਰਦਾ ਜ਼ਮੀਨ ਦੀ ਉਹਦੇ ਨਾਲ ਮਤਲਬ ਕਿ ਏਦਾਂ ਹੀ ਆ ਜੀ, ਇੱਥੇ ਤੁਸੀਂ ਸਾਈਨ ਕਰ ਦਿਓ, ਉੱਥੇ ਤੁਸੀਂ ਇਹ ਕਰ ਦਿਓ, ਏਦਾਂ ਦੀਆਂ ਗੱਲਾਂ ਕਰਕੇ ਤਾਂ ਉਹਦੀ ਫਸਲ ਖੁਦ ਦੇਖ ਆਉਂਦੇ ਆ ਜਾ ਕੇ ਕਿ ਵੀ ਉਹ ਬੀਜਦਾ ਪਿਆ ਵੱਢਦਾ ਪਿਆ। ਉਹ ਸਾਡਾ ਰਿਸ਼ਤੇਦਾਰ ਕਹਿੰਦਾ ਕਿ ਫਸਲ ਉਹ ਜਦ ਤੁਸੀਂ ਕਬਜ਼ਾ ਦਵਾਤਾ ਤੇ ਹੁਣ ਫਸਲ ਕਿੱਦਾਂ ਉਹ ਬੀਜਦਾ ਹੈਗਾ ਏਦਾਂ। ਹੱਦ ਹੋ ਗਈ, ਕਮਾਲ ਹੈ, ਤੇ ਮੰਨਣ ਵਾਲੀ ਗੱਲ ਬੜੀ ਔਖੀ ਹੈ ਮੰਨਣ ਨੂੰ ਵੀ ਕਬਜ਼ਾ ਕਾਗਜ਼ਾਂ 'ਚ ਤੁਹਾਡੇ ਕੋਲ ਕਿਉਂਕਿ ਤੁਸੀਂ ਆ ਨਹੀਂ ਸਕਦੇ ਇੱਥੇ, ਸੋ ਇਸ ਕਰਕੇ ਉਹ ਜਿਹੜੇ 3-4 ਮਹੀਨੇ ਹੁੰਦੇ ਉਹ 'ਚ ਫਸਲ ਬੀਜ ਕੇ ਤਾਂ ਅਗਲਾ ਕੱਟ ਕੇ ਤੇ ਫਿਰ ਕਬਜ਼ਾ ਤੁਹਾਡੇ ਘਰ ਰਹਿੰਦਾ, ਲੇਕਿਨ ਜੋ ਉੱਥੇ ਕਮਾਈ ਆ ਉਹ ਕੋਈ ਹੋਰ ਲੈ ਜਾਂਦਾ। ਹਾਂਜੀ, ਤੇ ਅੱਜ ਇੱਕ ਹੋਰ ਗੱਲ ਪਤਾ ਲੱਗੀ, ਹੁਣ ਸਵੇਰੇ ਫੋਨ ਅਸੀਂ ਕੀਤਾ ਤੇ ਉਹ ਕਹਿੰਦੇ ਆ ਕਿ ਉਹ ਤੇ ਆਪਾਂ ਤੇ ਇਹ ਵੇਟ ਕਰ ਰਹੇ ਆ ਕਿ ਵੀ ਈਮੇਲ ਇੱਧਰ ਕੱਢਦੇ ਪਏ ਆ ਕਿ ਵੀ ਸਾਡਾ ਇਹ ਕੰਮ ਹੋਵੇ ਉਹ ਹੋਵੇ, ਕਹਿੰਦੇ ਉਹ ਤੇ ਪਤਾ ਨਹੀਂ ਉਹਨੇ ਕੋਈ ਹੋਰ ਹੀ ਤੁਹਾਡੇ ਤੇ ਕੇਸ ਪਾ ਕੇ ਤੇ ਉਹ ਜਿਹੜੇ ਸਾਡੇ ਰਿਲੇਟਿਵ ਆ ਉਹਨਾਂ ਦਾ ਐਡਰੈਸ ਗਲਤ ਦੇ ਦਿੱਤਾ ਤੇ ਕੋਰਟ ਨੇ ਉਹਦੇ ਹੱਕ 'ਚ ਕੋਈ ਕੇਸ ਕਰ ਦਿੱਤਾ ਤੇ ਉਹ ਅੱਜ ਨਵੀਂ ਗੱਲ ਹੀ ਪਤਾ ਲੱਗੀ ਆ। ਕਹਿੰਦੇ ਕਿ ਮਤਲਬ ਕਿ ਵੀ ਉਹ ਕਹਿੰਦੇ ਕਿ ਉਹਨਾਂ ਦੇ ਹੱਕ ਵਿੱਚ ਕਰਤਾ, ਸਾਨੂੰ ਇੱਥੇ ਬੈਠਿਆਂ ਨੂੰ ਕੁਛ ਪਤਾ ਹੀ ਨਹੀਂ ਲੱਗਦਾ, ਨਾ ਕੋਈ ਸਮਝ ਆਉਂਦੀ ਕੀ ਕਰੀਏ ਕੀ ਨਾ ਕਰੀਏ। ਤੇ ਸਾਲ ਪਹਿਲਾਂ ਜਦੋਂ ਗਏ ਸੀਗੇ ਕਬਜ਼ਾ ਲੈਣ ਤੇ ਪੁਲਿਸ ਵਾਲਿਆਂ ਨੇ ਸਾਡੇ ਕੋਲ ਇੱਕੋ ਦਿਨ 'ਚ 23,000 ਰੁਪਇਆ ਲੈ ਲਿਆ। ਬਹੁਤ ਅਫਸੋਸ ਦੀ ਗੱਲ ਆ, ਅਸੀਂ ਕਹਿ ਰਹੇ ਸੀ ਵੀ ਹਾਲਾਤ ਖਰਾਬ ਆ, ਇੱਥੇ ਹਾਲਾਤ ਨਹੀਂ, ਇੱਥੇ ਆਵਾ ਹੀ ਵਿਗੜਿਆ ਜਿਹਨੂੰ ਆਉਂਦੇ ਪਾਉਂਦੇ ਪੰਜਾਬੀ ਦੇ ਵਿੱਚ। ਬਿਲਕੁਲ, ਇਹੋ ਜਿਹੇ ਕਾਰਨ ਆ, ਸਾਨੂੰ ਸਾਡੇ 2 ਪਲਾਟ ਹੋਰ ਪਏ ਆ, ਬੱਚੇ ਕਹਿੰਦੇ ਉਹ ਨਹੀਂ ਤੁਹਾਡੀ ਲੱਭਣ ਲਈ, ਤੁਸੀਂ ਨਵੇਂ ਖਰੀਦ ਕੇ ਆਏ ਆ, ਤੁਸੀਂ ਉਹ ਵੀ ਵੇਚੋ। ਇਸੇ ਕਰਕੇ ਨਵੀਂ ਪੀੜ੍ਹੀ ਜਿਹੜੀ ਆ ਉਹ ਪੰਜਾਬ 'ਚ ਜੁੜਨਾ ਨਹੀਂ ਚਾਹੁੰਦੀ। ਬਹੁਤ ਬਹੁਤ ਸੁਨੀਤਾ ਜੀ ਧੰਨਵਾਦ, ਤੁਸੀਂ ਆਪਣਾ ਐਕਸਪੀਰੀਅੰਸ ਦੱਸਿਆ, ਵਿਸਥਾਰ 'ਚ ਦੱਸਿਆ, ਔਰ ਸ਼ਾਇਦ ਇਹੋ ਹੀ ਹਾਲਤ ਹੋਰ ਲੋਕਾਂ ਨਾਲ ਵੀ ਹੋ ਰਹੀ ਹੋਊਗੀ। ਇੱਕ ਹੋਰ ਕਾਲ ਅਸੀਂ ਲੈ ਕੇ ਫਿਰ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਸਮਾਂ ਬੜਾ ਥੋੜਾ ਵੀਕ ਸੈਕਿੰਡ ਆ, ਕਾਈਂਡਲੀ ਬਰੀਫ ਹੋਇਓ। ਹਾਂਜੀ, ਓਕੇ, ਮੈਂ ਰਵੀ ਬੈਦਵਾਨ ਮਿਸ਼ੀਗਨ ਤੋਂ ਬੋਲਦਾ ਜੀ। ਹਾਂਜੀ ਹਾਂਜੀ ਰਵੀ ਜੀ, ਤੇ ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਇੰਨੀ ਦੂਰ ਕਾਹਦੇ ਆਪਾਂ ਜਾਂਦੇ ਹਾਂ ਵੀ ਤੁਸੀਂ ਦੇਖ ਲਓ ਐਤਕੀ ਜਿਹੜੀ ਜੂਨ ਜੁਲਾਈ ਅਗਸਤ ਦੀ ਬੱਚਿਆਂ ਦੀ ਛੁੱਟੀਆਂ ਹੁੰਦੀਆਂ ਅਮਰੀਕਾ ਦੇ ਵਿੱਚ ਜੀ, ਉਦੋਂ ਕੀ ਹੁੰਦਾ ਏਅਰਲਾਈਨ ਵਾਲੇ ਟਿਕਟਾਂ 2600-1800 ਡਾਲਰ ਦੀ ਕਰ ਦਿੰਦੇ ਆ ਵੀ ਬੱਚੇ, ਇਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਨੇ ਇੰਡੀਆ ਜਾਣਾ ਹੈ। ਐਤਕੀ ਕੋਈ ਪ੍ਰਾਈਜ਼ ਨਹੀਂ ਵਧੀ, ਕੋਈ ਕੁਛ ਨਹੀਂ ਹੋਇਆ, ਉਹੀ 1100-1200-1300 ਟਿਕਟਾਂ ਰਹੀਆਂ। ਇੱਥੇ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨੇ ਬੰਦੇ ਨਹੀਂ ਜਾਣਾ ਚਾਹੁੰਦੇ ਇੰਡੀਆ। ਇਹਦਾ ਮਤਲਬ ਤੁਸੀਂ ਗੱਲ ਕਰਦੇ ਹੋ ਇਨਵੈਸਟਮੈਂਟ ਦੀ, ਅਸੀਂ ਜਾਣੇ ਨਹੀਂ ਚਾਹੁੰਦੇ ਇੰਡੀਆ ਹੁਣ। ਰਾਈਟ ਨੇ, ਬਹੁਤ ਅਫਸੋਸ ਦੀ ਗੱਲ ਹੈ, ਹੁਣ ਲੋਕ ਆਉਣਾ ਹੀ ਨਹੀਂ ਚਾਹੁੰਦੇ, ਇਸੇ ਕਰਕੇ ਹੁਣ ਡਿਮਾਂਡ ਵੀ ਹੈ ਨਹੀਂ ਕਿ ਸ਼ਾਇਦ ਏਅਰਲਾਈਨਸ ਦੀ। ਬਹੁਤ ਯੂਸਫੁਲ ਸੀ ਤੁਹਾਡੇ ਸਾਰਿਆਂ ਦਾ ਇਨਪੁੱਟ, ਸ਼ਾਇਦ ਇਹੋ ਜਿਹੇ ਮਸਲੇ ਅਸੀਂ ਦੁਬਾਰਾ ਵਿਚਾਰਦੇ ਰਹਾਂਗੇ। ਹੁਣ ਸਮਾਂ ਖਤਮ ਹੋ ਰਿਹਾ, ਸੋ ਮੈਨੂੰ ਦਿਓ ਇਜਾਜ਼ਤ, ਕੱਲ੍ਹ ਮਿਲਾਂਗੇ ਆਪਾਂ, ਕੱਲ੍ਹ ਆਪਾਂ ਗੱਲ ਕਰਾਂਗੇ, ਕੱਲ੍ਹ ਵਿਚਾਰਾਂਗੇ ਇੱਕ ਬੜਾ ਹੀ ਗੰਭੀਰ ਮਸਲਾ, ਭਾਵੇਂ ਪੰਜਾਬ ਹੋਵੇ ਜਾਂ ਬਾਹਰ ਵੱਸਦੇ ਪੰਜਾਬੀ, ਉਹ ਹੌਲੀ ਹੌਲੀ ਭਾਰਤ ਅਤੇ ਉਸ ਦੀਆਂ ਨੀਤੀਆਂ ਤੋਂ ਦੂਰ ਹੁੰਦੇ ਨਜ਼ਰ ਆ ਰਹੇ ਨੇ। ਜਦੋਂ ਪ੍ਰਧਾਨ ਮੰਤਰੀ ਮੋਦੀ ਵਰਗੇ ਲੀਡਰ ਬਾਹਰ ਆਉਂਦੇ ਨੇ ਤਾਂ ਬਾਕੀ ਭਾਰਤੀ ਉਹਨਾਂ ਦੀ ਜੈ ਜੈਕਾਰ ਕਰਦੇ ਨੇ, ਪਰ ਬਹੁਤੇ ਪੰਜਾਬੀ ਉਹਨਾਂ ਦੇ ਸਮਾਗਮਾਂ 'ਚ ਹਿੱਸਾ ਨਹੀਂ ਲੈਂਦੇ ਅਤੇ ਕੁਝ ਲੋਕ ਉਹਨਾਂ ਦੇ ਖਿਲਾਫ਼ ਮੁਜ਼ਾਹਰਾ ਵੀ ਕਰਦੇ ਨੇ। ਇਹ ਸਭ ਕਿਉਂ ਹੋ ਰਿਹਾ ਹੈ ਇਹ ਆਪਾਂ ਕੱਲ੍ਹ ਵਿਚਾਰਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼, ਸਭ ਦਾ ਰੱਬ ਰੱਖਾ।